स्वागत। मैं हरजिंदर सिंह रंधावा, तुम देख रहे हो पंजाब टेलीविजन और मेरे नाल ने मनप्रीत रंधावा। वेलकम मनप्रीत जी। धन्यवाद ਤੁਹਾਡਾ ਬਹੁਤ ਬਹੁਤ ਰੰਧਾਵਾ ਜੀ। मनप्रीत जी, कल जगजीत सिंह ला तुहाडे लई कॉम्पलीमेंट आ। वो मैनू कहिंदे जी तुहाडे स्टूडियो च कक्कर पैंदा, तुसीं कोटी ते कोट चढ़ाया। इधर मनप्रीत जी कली कमीज च रहिंदे ने। मैनू नाल ही याद आ गया प्रधान साहब श्रोमणी अकाली दल दे, जिहड़े माइनस डिग्री दे विच वी अद्धियां बाहां वाले पाई फिरदे सी। ते मैनू इंज लग्या जदा मैं 80 साल दा बुढ़ा होवां, अज मैं लाता जे कोट। दूजे बने आईपीएस सैनी एक होर अलांभा देंदे आ, उहनू सिर मत्थे लैणा बणदा। कहिंदे तुसीं ओह गीत गलत बोलता जिहड़ा खुफिया रिपोर्ट आई लंडनों, जिथे तू कराया जाके विआह नहीं। आखे गुरप्रीत ढट दा। मैं सब तो पहला गुरप्रीत ढट तो माफी मंगनी, बड़ा औखा हुंदा इन्ने शाहकार रचने दे वधिया गाने जिहड़े लोकां दे जुबानां ते चढ़े रहिण। ते मैं माफी मंगदा है, मैं गलत ना लिया, लेकिन गुरपाल मटियार की आवाज भी मैनूं सोहणी लगदी है। ढट जी, तुहानूं किसे दिन स्टूडियो च बुलावांगे, गल अगे वधावांगे। गल सियासत ते आउंदे आ, गल कैप्टन अमरिंदर सिंह दी गजेंद्र सिंह शेखावत नाल मुलाकात दी ना कीती तां पंजाब दी पॉलिटिक्स नूं समझिया नहीं जाणा। ते मैं तुहानूं ओह सीन याद कराउणा मनप्रीत जी, जदों गुरदासपुर जिले च पार्लीमेंट दी इलैक्शन दौरान कैप्टन अमरिंदर सिंह एक रैली च सुनील जाखड़ नूं भविख दा मुख मंत्री दसदे, ते कुछ दिन पहला उन्होंने मुड़ के एक टीवी इंटरव्यू च कहा कि इन्हां नूं की पता वो बहुत काबल आ वो भविख दा मुख मंत्री। मैं कहा सी उहदे चों सारियां खूबियां ने। ते कल दी गल दा थीम भी ये रहा कि कैप्टन अमरिंदर सिंह सुनील जाखड़ नूं बतौर मुख मंत्री अगे वधाउणा चाहुंदे चेहरे वजों भाजपा वल्लों, और गजेंद्र सिंह शेखावत दा सिसवां महिंद्रा बाग दे विच आ के मिलना, यह संकेत भी है कि बीजेपी कैप्टन अमरिंदर सिंह नूं तवज्जो दे रही है। ये कि कैप्टन साहब जाके मिलन इहदी बजाय उन्होंने अपना हैवी वेट एक लीडर कैप्टन अमरिंदर सिंह दे घर भेजिया। इहदे नाल जी पंजाब की सियासत विच कैप्टन की वक्त वधाउण दा यतन होया, और कैप्टन अमरिंदर सिंह किन्ने कैंडीडेट देणगे इहदे नालों वो रणनीति की देणगे, वो कित्थे कित्थे उन्हां नूं भाजपा नूं अगवाई देणगे, ते किहड़े किहड़े बंदे तोड़न दे विच उन्हां दे सिपा सलार मदद करनगे, इहदे ते चर्चा हुंदी रही। मैं एक चीज इहदे विच शामिल कर दिया, कांग्रेस दे विच शिकन वधी रही लीडरशिप दे मत्थे दी, और उसे वेले जदों नवजोत सिंह सिद्धू दे समानांतर कई पावर सेंटर एक दिन पहलां ही खड़े करते गए सी, जिहदे ते कैप्टन ने निशाना साध्या। नवजोत सिद्धू थोड़े निराश दिसे, उसे वेले कांग्रेस लई इह बहुते पावर सेंटर और उधरले बन्ने कैप्टन अमरिंदर सिंह नूं अगे वधाउण दी गल ने फिक्र च पाया, जिथे कैप्टन अमरिंदर आप चेहरा ना बन के किसी होर नूं बनाउण दी कोशिश कर रहे। इहदे च मैं थोड़ा जिहा वाधा करके अगे वधूंगा कि यही गलबात जदों सुखदेव सिंह ढींडसा नाल हुंदी आ, सुखदेव सिंह ढींडसा एफर्ट्स ला के अमित शाह नूं मिलदे आ, जिथे पहलां उहनां नूं इह कहा जांदा कि तुसीं साडे पुराने साथी हो, साडे नाल ही आओ, वखरे लड़ के तुसीं की लैणा। लेकिन जदों एक वड्डे अकाली आगू जिहड़े हुणे सजरे शामिल होए आ बीजेपी च, उहनां ने इह समझाया कि इहनां दी अकाली पॉलिटिक्स, इहनां दी धार्मिक पॉलिटिक्स क्यों मार दिओ, आपां इहनां नूं जे उत्थे जिउंदे नहीं रहिण दिंदे ते इह कल नूं सरवाइव किवें करनगे। तां फिर गल अगे वधदी आ कि आपां सीटां ते लैण देण दी गल करदे आ, और उसे सहमति तों बाद हुण ढींडसा दी दुबधा ने बीजेपी ਨੂੰ ਅਮਰਿੰਦਰ ਸਿੰਘ ਦੇ ਘਰ ਵੱਲ ਤੋਰਿਆ। ਮੈਂ ਇਹਨੂੰ ਅੱਗੇ ਵਧਾਉਂਗਾ ਕੱਲ ਨੂੰ, ਅੱਗੇ ਜਾ ਕੇ ਤੁਹਾਡੇ ਕੋਲੇ ਦੇ ਸੰਬੰਧੀ ਕਾਫੀ ਕਹਿਣ ਨੂੰ ਆ। ਲੇਕਿਨ ਉਹ ਬੜਾ ਦਿਲਚਸਪ ਆ ਜਿੱਥੇ ਪੰਜਾਬ ਸਰਕਾਰ ਅਦਾਲਤ ਵਿੱਚ ਕੱਲ ਕਹਿੰਦੀ ਹੈ ਇੱਕ ਦਿਨ ਪਹਿਲਾਂ ਵੀ ਅਸੀਂ ਹੁਣ ਸੁੱਤੇ ਨਹੀਂ, ਅੱਜ ਫਿਰ, ਅੱਜ 8 ਤਰੀਕ ਹੈ, ਅੱਜ ਫਿਰ ਸੁਣਵਾਈ ਹੈਗੀ ਆ, ਕਿਉਂਕਿ ਲਗਾਤਾਰ 2 ਦਿਨ 8 ਤੇ 9 ਨੂੰ ਉਸ ਬੁੱਧਵਾਰ ਤੇ ਵੀਰਵਾਰ ਸੁਣਵਾਈ ਹੋਣੀ ਹੈ। ਵੇਖੋ ਕੀ ਹੁੰਦਾ ਨਸ਼ਿਆਂ ਦੇ ਮਾਮਲੇ 'ਚ। ਲੇਕਿਨ ਜਦੋਂ ਕਿਸਾਨ ਮੋਰਚੇ ਦੀਆਂ ਕਾਫੀ ਮੰਗਾਂ ਮੰਨੀਆਂ ਗਈਆਂ, ਕੁਝ ਇੱਕ ਦੇ ਉੱਤੇ ਥੋੜਾ ਜਿਹਾ ਅੜਚਣ ਹੈ, ਤਾਂ ਆਉਂਦੇ ਦਿਨਾਂ 'ਚ ਕਿਸਾਨਾਂ ਦੇ ਵਾਪਸ ਪਰਤ ਕੇ ਪੰਜਾਬ ਦੀ ਪੋਲਿਟਿਕਸ ਵਿੱਚ ਧਿਰ ਬਣਨ ਦੀ ਗੱਲ ਅੱਗੇ ਵੱਧ ਰਹੀ ਹੈ। ਹੁਣ ਕਿਸਾਨ ਜਿੱਤ ਦੇ ਜਸ਼ਨ ਨਾਲ ਵਾਪਸ ਮੁੜ ਕੇ ਪੰਜਾਬ ਦੇ ਕਿੱਥੇ ਕਿੱਥੇ ਸੰਨ ਲਾਉਣਗੇ, ਇਹਨੂੰ ਤੁਸੀਂ ਘਟਾ ਕੇ ਨਹੀਂ ਵੇਖ ਸਕਦੇ। ਤੇ ਇੱਕ ਵਿਜੀਲੈਂਸ ਕਮਿਸ਼ਨ ਜਿਹੜਾ ਪੰਜਾਬ ਦਾ, ਉਹ ਜਿਹੜੇ ਪੁਰਾਣੇ ਸਮਝੌਤੇ ਸੀ ਉਹਨਾਂ ਨੂੰ ਘੋਖਣ ਲੱਗ ਗਿਆ, ਕਿਹੜੇ ਪੋਲੀਟੀਸ਼ੀਅਨ ਕਿਹੜੇ ਅਫਸਰ ਜ਼ਿੰਮੇਵਾਰ ਆ। ਉਦੋਂ ਦੀਆਂ ਸਰਕਾਰਾਂ ਦੇ ਵੱਡੇ ਚਿਹਰਿਆਂ ਦੇ ਅੰਦਰ ਫਿਰ ਇੱਕ ਕੰਬਣੀ ਜੀ ਵਰਗਾ ਮਾਹੌਲ ਬਣਨਾ ਹੈ, ਇਲੈਕਸ਼ਨ ਦੇ ਮੂਹਰੇ ਕੁਝ ਵੀ ਸੰਭਵ ਆ। ਲੇਕਿਨ ਜਿਹੜੀ ਦੇਸ਼ ਦੀ ਸਿਆਸਤ ਹੈ,
ਜਿਹਦੇ ਵਿੱਚ ਲਾਲ ਟੋਪੀਆਂ ਦਾ ਜ਼ਿਕਰ ਕਰਦਿਆਂ ਇਹਨੂੰ ਖਤਰਾ ਕਹਿੰਦੇ ਆ ਪ੍ਰਧਾਨ ਮੰਤਰੀ। ਉਹ ਜਦੋਂ ਅਜੀਤ ਸਿੰਘ ਦੇ ਪੁੱਤਰ ਦੁਸ਼ੰਤ ਨਾਲ ਜਦੋਂ ਅਗਲੇ ਅਖਿਲੇਸ਼ ਦੀ ਗੱਲ ਤੁਰਦੀ ਆ ਉਹਨੂੰ ਸਮਝਣਾ ਛੋਟਾ ਨਹੀਂ ਹੋਊਗਾ। ਮੋਦੀ ਸਾਹਿਬ ਯੂਪੀ ਦੇ ਵਿੱਚ ਫਸੇ ਦਿਸਦੇ ਆ, ਉਹ ਯੂਪੀ ਨੂੰ ਮੋੜ ਕੇ ਲਿਆਉਣਾ ਚਾਹੁੰਗੇ ਜੇ 2024 ਦੇ ਵਿੱਚ ਆਪ ਮੁੜਨਾ ਹੈ। ਸੋ ਇਸ ਪੋਲਿਟਿਕਸ ਨੂੰ ਪੰਜਾਬ ਦੀ ਪੋਲਿਟਿਕਸ ਨਾਲ ਜੋੜੇ ਬਿਨਾਂ ਗੁਜ਼ਾਰਾ ਨਹੀਂ। ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਅਸੀਂ ਸੁੱਤੇ ਨਹੀਂ ਵਾਲੀ ਟਿੱਪਣੀ ਦੇ ਉੱਤੇ ਟਿੱਪਣੀ ਲੈਣੀ ਆ, ਫਿਰ ਕੈਪਟਨ ਅਮਰਿੰਦਰ ਸਿੰਘ ਵੱਲ ਚੱਲਾਂਗੇ, ਫਿਰ ਆਪਾਂ ਸੁਖਬੀਰ ਹੋਣਾ ਦੇ ਦਿੱਲੀ ਕਮੇਟੀ ਚ ਪਏ ਪੰਗਿਆਂ ਦੀ ਗੱਲ ਕਰਾਂਗੇ। ਗੱਲਾਂ ਤਾਂ ਤੁਰਦੀਆਂ ਰਹਿਣੀਆਂ, ਪਰ ਗੱਲ ਹੁਣ ਤੁਸੀਂ ਤੋਰ ਹੀ ਲਓ ਜੀ। ਰੰਧਾਵਾ ਜੀ, ਵਾਕਿਆ ਸਹੀ ਗੱਲ ਆ, ਅਸੀਂ ਸੁੱਤੇ ਨਹੀਂ, ਅਸੀਂ ਜਾਗ ਗਏ ਆ। ਇਹ DS ਪਟਵਾਲੀ ਆ ਜਿਹੜੇ ਐਡਵੋਕੇਟ ਜਨਰਲ ਲਾਏ ਗਏ ਆ ਪੰਜਾਬ ਵੱਲੋਂ, ਨਵੇਂ ਨਿਯੁਕਤ ਕੀਤੇ ਗਏ ਨੇ, ਉਹਨਾਂ ਵੱਲੋਂ ਪੰਜਾਬ ਤੇ ਹਰਿਆਣਾ ਹਾਈਕੋਰਟ ਦੀ ਜਿਹੜੀ ਸੁਣਵਾਈ ਚੱਲ ਰਹੀ ਆ ਨਸ਼ਿਆਂ ਦੇ ਮਾਮਲੇ ਨੂੰ ਲੈ ਕੇ, ਡਰੱਗ ਦੇ ਮਾਮਲੇ ਨੂੰ ਲੈ ਕੇ, ਉਸ ਦੌਰਾਨ ਉਹਨਾਂ ਨੇ ਇਹ ਗੱਲ ਕਹੀ। ਹਾਈਕੋਰਟ ਨੇ, ਜਿਸ ਤਰ੍ਹਾਂ ਮੈਂ ਤੁਹਾਨੂੰ ਕੱਲ ਵੀ ਦੱਸਿਆ, ਜਿਹੜੇ ਉਹਨਾਂ ਦੇ ਜਸਟਿਸ AG ਮਸੀਹ ਆ ਤੇ ਨਾਲ ਉਹਨਾਂ ਦੇ ਸੰਦੀਪ ਮੌਡਗਿੱਲ ਆ ਜਸਟਿਸ, ਇਹ ਰਲ ਕੇ ਡਬਲ ਬੈਂਚ ਸੁਣਵਾਈ ਕਰ ਰਿਹਾ। ਉਸ ਟਾਈਮ ਰੰਧਾਵਾ ਜੀ ਇਹ ਗੱਲ ਆਉਂਦੀ ਆ, ਜਦੋਂ ਕੱਲ ਵੀ ਉਹਨਾਂ ਨੇ ਝਾੜ ਪਾਈ ਤੇ ਫਿਰ ਦੁਬਾਰਾ ਕਿਹਾ ਕਿ ਤੁਸੀਂ ਹਜੇ ਤੱਕ ਕੁਛ ਕੀਤਾ ਕਿਉਂ ਨੀ, ਕੀ ਗੱਲ ਤੁਸੀਂ ਸੁੱਤੇ ਰਹੇ। ਉਹਨਾਂ ਨੇ ਇੱਕ ਅੰਗਰੇਜ਼ੀ ਦਾ ਸ਼ਬਦ ਵਰਤਿਆ, ਡੀਪ ਸਲੰਬਰ, ਯਾਨੀ ਕਿ ਤੁਸੀਂ ਇੰਨੀ ਗਹਿਰੀ ਨੀਂਦ ਚੋਂ, ਕੁੰਭ ਕਰਨ ਵਾਲੀ ਨੀਂਦ ਚੋਂ ਤੇ ਜਾਗਦੇ ਕਿਉਂ ਨੀ। ਤੇ ਦੁਸ਼ੰਤ ਦਵੇ ਜਿਹੜੇ ਸੁਪਰੀਮ ਕੋਰਟ ਦੇ ਬੜੇ ਮੰਨੇ ਪਰਮੰਨੇ ਵਕੀਲ ਆ ਤੇ ਨਾਲ ਪਟਵਾਲੀਆ ਸਾਹਿਬ ਦੇ, ਇਹ ਫਿਰ ਕਹਿੰਦੇ ਆ ਕਿ ਨਹੀਂ ਜੀ, ਸਾਡੀ ਹੁਣ ਨੀਂਦ ਖੁੱਲ ਗਈ ਆ, ਅਸੀਂ ਜਾਗ ਪਏ ਆ, ਅਸੀਂ ਕੁਛ ਕਰਾਂਗੇ। ਇਹ ਵਾਕਿਆ ਆਪਣੇ ਆਪ ਦੇ ਵਿੱਚ ਬੜੀ ਹੈਰਾਨ ਕਰਨ ਵਾਲੀ ਗੱਲ ਹੈ। ਕੀ ਕਾਰਨ ਆ ਇਹਦੇ ਉੱਤੇ? ਫਿਰ ਇੱਕ ਹੋਰ ਗੱਲ ਆਉਂਦੀ ਹੈ ਕਿ ਵਾਕਿਆ ਕੀ ਕੈਪਟਨ ਅਮਰਿੰਦਰ ਸਿੰਘ ਹੋਣਾ ਦੀ ਸਰਕਾਰ ਲਗਾਤਾਰ ਸੁੱਤੀ ਪਈ ਸੀ, ਸੁੱਤੀ ਪਈ ਸੀ ਕਿ ਜਾਣ ਬੁੱਝ ਕੇ ਇਸ ਕੇਸ ਨੂੰ ਇਗਨੋਰ ਕੀਤਾ ਜਾ ਰਿਹਾ ਸੀ, ਤੇ ਫਿਰ ਹੋਮ ਵਿਭਾਗ ਦੀਆਂ, ਯਾਨੀ ਕਿ ਹੋਮ ਡਿਪਾਰਟਮੈਂਟ ਦੀਆਂ, ਜਿਹਦੇ ਅਧੀਨ ਸਾਰਾ ਪੁਲਿਸ ਦਾ ਮਹਿਕਮਾ ਆਉਂਦਾ, ਤੇ ਫਿਰ ਤਾਂ ਉਹਦੀਆਂ ਸਾਰੀਆਂ ਚਿੱਠੀਆਂ ਲਿਖੀਆਂ ਹੋਈਆਂ ਸਹੀ ਸਾਬਤ ਹੁੰਦੀਆਂ ਕਿ ਭਾਈ ਤੁਸੀਂ ਅੱਗੇ ਕੁਛ ਤੁਰਦੇ ਕਿਉਂ ਨਹੀਂ। ਤੁਸੀਂ ਹਰਪ੍ਰੀਤ ਸਿੰਘ ਸਿੱਧੂ ਜੀ ਬੜੇ, ਤੁਸੀਂ STF ਦੇ ਚੀਫ ਲੱਗੇ ਹੋਏ ਹੋ, ਸਨ 2018 ਦੀ ਮਈ ਦੇ ਮਹੀਨੇ ਦੀ ਤੁਸੀਂ ਇਹ ਰਿਪੋਰਟ ਜਮ੍ਹਾਂ ਕਰਵਾਈ ਹੈ, ਤੇ ਇਹਦੇ ਵਿੱਚ ਕੋਈ ਕਾਰਵਾਈ ਕਿਉਂ ਨਹੀਂ ਹੋਈ? ਇਸ ਕਰਕੇ ਇਸ ਚੀਜ਼ ਨੂੰ ਬਹੁਤ ਅਹਿਮ ਕਰਕੇ ਜਾਣਿਆ ਜਾਊਗਾ। ਇੱਕ ਹੋਰ ਚੀਜ਼ ਵੀ ਸਾਹਮਣੇ ਆਉਂਦੀ ਹੈ, ਬਿਕਰਮ ਸਿੰਘ ਮਜੀਠੀਆ ਹੋਣਾਂ ਦੀ ਜਿਹੜੀ ਅਰਜ਼ੀ ਲੱਗੀ ਸੀ, ਉਸ ਤੇ ਵੀ ਜਿਹੜੇ ਉਹਨਾਂ ਦੇ ਵਕੀਲ ਸੀ RS ਚੀਮਾ ਸਾਹਿਬ ਤੇ ਨਾਲ ਉਹਨਾਂ ਦੇ ਅਰਸ਼ਦੀਪ ਸਿੰਘ ਚੀਮਾ, ਉਹਨਾਂ ਨੇ ਵੀ ਇਹ ਗੱਲ ਕਹੀ ਆ ਕਿ ਸਾਡੇ ਜਿਹੜੇ ਇਹ ਜਿਹੜੇ ਪਟੀਸ਼ਨਰ ਨੇ ਬਿਕਰਮ ਸਿੰਘ ਮਜੀਠੀਆ, ਨਾ ਤਾਂ ਇਹਨਾਂ ਦਾ ਇਨਫੋਰਸਮੈਂਟ ਡਾਇਰੈਕਟੋਰੇਟ ਦੇ ਵਿੱਚ ਤੇ ਨਾ ਹੀ ਕਿਸੇ ਹੋਰ ਇਨਕੁਆਇਰੀ ਦੇ ਵਿੱਚ ਕਿਸੇ ਤਰ੍ਹਾਂ ਦਾ ਨਾਂ ਨਹੀਂ ਆਇਆ। ਸੋ ਇਸ ਕਰਕੇ ਇਹਨਾਂ ਤੇ ਕਿਸੇ ਤਰ੍ਹਾਂ ਦਾ ਮੁਕੱਦਮਾ ਨਹੀਂ ਬਣਦਾ ਜਾਂ ਕਿਸੇ ਤਰ੍ਹਾਂ ਦਾ ਕੋਈ ਦੋਸ਼ ਨਹੀਂ ਬਣਦੇ ਇਸ ਤਰ੍ਹਾਂ ਦਾ, ਉਹਨਾਂ ਨੂੰ ਧਿਰ ਬਣਾਇਆ ਜਾਵੇ, ਇਹਨਾਂ ਦੀ ਗੱਲ ਸੁਣੀ ਜਾਵੇ। ਵੈਸੇ ਪਹਿਲਾਂ ਤੁਸੀਂ ਕੱਲ ਕਲੀਅਰ ਕਰ ਹੀ ਦਿੱਤਾ ਰੰਧਾਵਾ ਜੀ ਆਪਣੀ ਗੱਲਬਾਤ ਦੇ ਵਿੱਚ, ਉਹਨਾਂ ਨੇ ਕਿਹਾ ਕਿ ਤੁਹਾਨੂੰ ਲੋੜ ਹੀ ਕੀ ਆ। ਇਸ ਦੀ ਹਜੇ ਅੱਗੇ ਸੁਣਵਾਈ ਚੱਲੂਗੀ, 9 ਦਸੰਬਰ ਨੂੰ ਵੀ ਹੋਣੀ ਆ ਤੇ 8 ਦਸੰਬਰ ਅੱਜ ਵੀ ਹੋਣੀ ਆ, ਇਹਦੀ ਲਗਾਤਾਰ ਸੁਣਵਾਈ ਚੱਲਣੀ ਆ, ਤੇ ਫਿਰ ਪਤਾ ਲੱਗੂਗਾ ਕਿ ਜਿਹੜੇ ਉਹ ਬੰਦ ਲਿਫਾਫੇ ਆ ਉਹ ਹੁਣ ਖੁੱਲਣਗੇ, ਤੇ ਉਸ ਦੇ ਵਿੱਚ ਕੀ ਡਾਇਰੈਕਸ਼ਨ ਹਾਈਕੋਰਟ ਵੱਲੋਂ ਆਉਂਦੀ ਆ, ਤੇ ਸਰਕਾਰ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਰਵੱਈਆ ਰਹਿੰਦਾ, ਕਿ ਕਿੰਨੀ ਉਹ ਸੀਰੀਅਸ ਹੋ ਕੇ, ਸੰਜੀਦਾ ਹੋ ਕੇ ਇਸ ਮਾਮਲੇ ਨੂੰ ਅੱਗੇ ਤੋਰਦੀ ਆ, ਤੇ ਵਾਕਿਆ ਜਿਹੜੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਵਿੱਚ ਕਿਸੇ ਤਰ੍ਹਾਂ ਦੀ ਉਹ ਕਾਰਗੁਜ਼ਾਰੀ ਕਰਦੀ ਆ, ਤੇ ਜਿਹੜੇ ਨਹੀਂ ਦੋਸ਼ੀ ਉਸ ਤੇ ਘੱਟੋ ਘੱਟ ਸਿਆਸਤ ਖੇਲਣੀ ਆਪਣੀ ਬੰਦ ਕਰਦੀ ਆ, ਇਸ ਵੱਲ ਆਪਾਂ ਦੇਖਣਾ ਹੋਊਗਾ ਜੀ। ਬਿਲਕੁਲ ਠੀਕ ਹੈ, ਲੇਕਿਨ ਇਹਦੇ ਚ ਮਾਣਯੋਗ ਉੱਚ ਅਦਾਲਤ ਜੱਜਸ ਦਾ ਰੁੱਖ ਬਹੁਤ ਸੰਤੁਲਿਤ ਸੀ, ਔਰ ਜਿਵੇਂ ਹੋਣਾ ਬਣਦਾ ਹੈ, ਜਿਸ ਤਰ੍ਹਾਂ ਦਾ ਉਹਨਾਂ ਦਾ ਔਰਾ ਹੁੰਦਾ ਹੈ, ਉਹ ਬੜਾ ਸਾਫ਼ ਸੀਗਾ ਕਿ ਜਦੋਂ ਸ਼ਸ਼ੀਕਾਂਤ ਦੇ ਵਕੀਲ, ਜਿਹੜੇ ਸ਼ਸ਼ੀਕਾਂਤ ਕਦੇ ਨਸ਼ਿਆਂ ਦੇ ਮਾਮਲੇ ਚ ਧਿਰ ਬਣੇ ਸੀ ਔਰ ਸਭ ਤੋਂ ਵੱਡੇ ਆਈਕਨ ਸੀਗੇ ਵੀ ਇਹ ਬੰਦਾ ਲੜਦਾ ਫਾਈਟਰ ਹੈ, ਉਹਨਾਂ ਦੇ ਵਕੀਲ ਸ਼ਾਇਦ ਸਰਦਾਰ ਗੁਰਵਿੰਦਰ ਸਿੰਘ ਜੀ ਜਾਂ ਗੁਰਿੰਦਰ ਸਿੰਘ, ਮੈਂ ਮਾਫ਼ੀ ਮੰਗਦਾ ਜੇ ਨਾਂ ਦੀ ਕੋਈ ਗਲਤੀ ਹੋਵੇ, ਜਦੋਂ ਉਹਨਾਂ ਨੇ ਅੱਗੇ ਗੱਲ ਤੋਰਨੀ ਚਾਹੀ ਤਾਂ ਅਦਾਲਤ ਨੇ ਉਹਨਾਂ ਨੂੰ ਕਿਹਾ ਕਿ ਇਹ ਜਨਹਿਤ ਦਾ ਮਾਮਲਾ ਹੈ, ਇਹਦੇ ਚ ਆਪਾਂ ਕੋਈ ਇੱਧਰ ਉੱਧਰ ਜ਼ਿਆਦਾ ਨਾ ਜਾਈਏ। ਇਸ ਤਰ੍ਹਾਂ ਦੀਆਂ ਜਿੱਥੇ ਜਿੱਥੇ ਵੀ ਅਦਾਲਤ ਦੇ ਮਾਮਲੇ ਦੇ ਇਸ ਮਾਮਲੇ ਚ ਜਦੋਂ ਸਪਸ਼ਟ ਰੁੱਖ ਹੈ, ਫਿਰ ਸਰਕਾਰ ਨੂੰ ਵੀ ਸਪਸ਼ਟ ਹੁਣ ਕਰਨਾ ਪੈਣਾ। ਗੱਲ ਇਹ ਨਹੀਂ ਕਿ ਇਹਦੇ ਵਿੱਚ ਕੌਣ ਸ਼ਾਮਲ ਹੈ, ਗੱਲ ਇਹ ਵੀ ਨਹੀਂ ਕਿ ਇਹ ਇਸ ਮਾਮਲੇ ਨੂੰ ਤੁਸੀਂ ਕਿੱਥੋਂ ਤੱਕ ਸਿਆਸੀ ਰੰਗਤ ਦੇਣੀ ਹੈ। ਗੱਲ ਇਹ ਹੈ ਕਿ ਮਨਪ੍ਰੀਤ ਜੀ, ਪੰਜਾਬ ਔਰ ਨਸ਼ਾ, ਇਹ ਦੋ ਗੱਲਾਂ ਨੇ ਐਸੀ ਧੁੰਮ ਦੁਨੀਆ ਦੇ ਵਿੱਚ ਆਪਣੀ ਪਾਈ ਕਿ ਜਿਹੜਾ ਸਾਡਾ ਵਿਰਾਸਤ ਤੇ ਸਾਡਾ ਸਾਰਾ ਸੀ ਨਾ ਕਲਚਰ, ਉਹ ਮਲੀਆ ਮੇਟ ਹੋ ਗਿਆ ਤੇ ਸਾਡੀ ਪਛਾਣ ਕੁਛ ਹੋਰ ਰੰਗ ਦੀ ਹੋ ਗਈ। ਉਹ ਪਛਾਣ ਹੁਣ ਕਿਸਾਨੀ ਅੰਦੋਲਨ ਨੇ ਬਦਲੀ ਆ ਕੇ, ਉਹ ਸਾਡੀ ਜੁਝਾਰੂ ਬਿਰਤੀ ਨੂੰ ਹੁਣ ਦਿਖਾਇਆ ਫਿਰ ਕਿ ਸਾਰਾ ਨਸ਼ਿਆਂ ਚ ਹੀ ਨਹੀਂ ਡੁੱਬਿਆ, ਅਜੇ ਉਹ ਵਿਰਾਸਤਾਂ
ਤੁਰਦੀਆਂ ਰਹਿੰਦੀਆਂ, ਇਹ ਸੀਨਾ ਬਸੀਨਾ ਅੱਗੇ ਵੱਧਦੀਆਂ ਮਰਦੀਆਂ ਨਹੀਂ। ਖੈਰ ਜਦੋਂ ਇਸ ਮਾਮਲੇ 'ਚ ਵਧੀਆ ਕੋਈ ਫੈਸਲੇ ਹੋਣਗੇ, ਐਕਸ਼ਨ ਹੋਣਗੇ, ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਸਰਕਾਰੀ ਤੰਤਰ 'ਚ ਵੱਜੂਗਾ, ਵਿਧਾਨ 'ਚ ਵੱਜੂਗਾ, ਇਹ ਬਹੁਤ ਜ਼ਰੂਰੀ ਆ। ਲੋਕਾਂ ਦੀ ਭਰੋਸੇਯੋਗਤਾ ਬਹਾਲ ਹੋਣੀ ਚਾਹੀਦੀ ਆ। ਇੱਕ ਚੀਜ਼ ਜਿਹੜੀ ਮੈਂ ਅੱਗੇ ਵਧਾਵਾਂ, ਮੁਹੱਬਤ ਦਾ ਵੀ ਕੋਈ ਵੈਸੇ ਪੈਮਾਨਾ ਨਹੀਂ ਹੁੰਦਾ, ਇਹ ਪੈਮਾਨਾ ਇੱਕੋ ਹੀ ਆ ਕਿ ਆਪਾਂ ਇੱਕ ਦੂਜੇ ਨਾਲ ਕਿੰਨੇ ਜੁੜੇ ਹਾਂ। ਕੱਲ੍ਹ ਸ਼ਾਮ ਨੂੰ ਅਸੀਂ ਹਾਜ਼ਰ ਨਹੀਂ ਹੋ ਸਕੇ, ਬੇਸ਼ੁਮਾਰ ਸੈਂਕੜਿਆਂ ਦੀ ਤਾਦਾਦ ਚ ਮੈਸੇਜ ਜਿਹੜੇ ਮੈਂ ਬਹੁਤ ਸਾਰੇ ਨਹੀਂ ਵੀ ਲੈ ਸਕਿਆ ਜਾਂ ਮੇਰੇ ਸਾਥੀ ਨਹੀਂ ਲੈ ਸਕੇ, ਲੇਕਿਨ ਲੋਕਾਂ ਦਾ ਇਹ ਪੁੱਛਣਾ ਕਿ ਕਿੱਥੇ ਹੋ, ਇਹ ਮੁਹੱਬਤ ਦੀ ਉਹ ਤਰਜਮਾਨੀ ਆ, ਉਹ ਭਾਵਨਾਵਾਂ ਦਾ ਵਹਾਅ ਜਿਹਦੇ ਚ ਅਸੀਂ ਡੁੱਬ ਜਾਂਦੇ ਹਾਂ ਗਲ ਗਲ, ਤੇ ਇਸ ਡੁੱਬਣ ਨੂੰ ਤੁਸੀਂ ਸਮਝ ਹੀ ਸਕਦੇ ਹੋ। ਦਿਲੋਂ ਸਤਿਕਾਰ ਹੈ ਸਾਰਿਆਂ ਦਾ, ਸਾਰਿਆਂ ਦਾ ਦਿਲੋਂ ਸਤਿਕਾਰ ਹੈ ਜਿਹੜੇ ਸਾਨੂੰ ਯਾਦ ਕਰਦੇ ਆ। ਮੈਂ ਮੁੜ ਕੇ ਆਵਾਂ ਜੀ ਪੰਜਾਬ ਦੀ ਪੋਲਿਟਿਕਸ ਦੇ ਵਿੱਚ। ਮਨਪ੍ਰੀਤ ਜੀ, ਤੁਸੀਂ ਤਾਂ ਰਾਜਧਾਨੀ ਦੇ ਗਲਿਆਰਿਆਂ ਚੋਂ, ਇਹਨਾਂ ਗਲਿਆਰਿਆਂ ਦੇ ਵਿੱਚ ਬਹੁਤ ਕੁਝ ਵਾਪਰ ਰਿਹਾ। ਕੱਲ ਦੀਆਂ ਘਟਨਾਵਾਂ ਨੇ ਬੀਜੇਪੀ ਦੇ ਰੁੱਖ ਨੂੰ, ਢੀਂਡਸਾ ਗਰੁੱਪ ਨੂੰ, ਕਾਂਗਰਸ ਦੀ ਪੋਲਿਟਿਕਸ ਨੂੰ ਇਹ ਕਾਫੀ ਪ੍ਰਭਾਵਿਤ ਕੀਤਾ। ਆਉਂਦੇ ਦਿਨ ਗਹਿ ਗੱਚ ਹੋਣ ਵਾਲੇ ਆ, ਇਹ ਸਾਫ਼ ਹੋ ਗਿਆ। ਲੜਾਈ ਕਿੰਨੀ ਸੰਜੀਦਗੀ ਨਾਲ ਲੜੀ ਜਾਣੀ ਆ, ਇਹ ਵੀ ਸਾਫ਼ ਹੋ ਗਿਆ। ਔਰ ਇਹ ਤਿੰਨਾਂ ਤਰ੍ਹਾਂ ਦੀ, ਜਦੋਂ ਮੈਂ ਕਾਂਗਰਸ ਦੀ ਜਿਹੜੀ ਸੱਤਾਧਾਰੀਆਂ ਦੀ ਅਪਰੋਚ ਆ, ਜਦੋਂ ਵਾਰ ਵਾਰ ਚਰਨਜੀਤ ਸਿੰਘ ਚੰਨੀ ਦੇ ਉੱਡਦੇ ਚੌਪਰ ਨੂੰ ਦੇਖਦਾ, ਇੱਕੋ ਵੇਲੇ ਉਹ ਪੰਜਾਬ ਦੇ ਚਾਰ ਕੋਨਿਆਂ 'ਚ ਨਜ਼ਰ ਆ ਰਹੇ ਇੱਕ ਇੱਕ ਦਿਨ ਦੇ ਵਿੱਚ। ਅੱਜ ਵੀ ਉਹਨਾਂ ਦਾ ਬੜਾ ਟਾਈਟ ਸ਼ਡਿਊਲ ਆ, ਮੈਨੂੰ ਲੱਗਦਾ ਪੈਕਡ ਪ੍ਰੋਗਰਾਮ ਹੈ। ਮੈਨੂੰ ਦੱਸਿਓ, ਗਜੇਂਦਰ ਸ਼ੇਖਾਵਤ ਦਾ ਮੁੱਖ ਮੰਤਰੀ ਦੇ ਮਹਿੰਦਰਾ ਬਾਗ 'ਚ ਨਜ਼ਰ ਆਉਣਾ, ਜਿੱਥੇ ਫੁੱਲ ਬੂਟੇ ਵੀ ਬੜੇ ਨੇ, ਉੱਥੇ ਲੰਘਦਿਆਂ ਲੰਘਦਿਆਂ ਅਹਿਸਾਸ ਵੀ ਬੜੇ ਸੋਹਣੇ ਹੁੰਦੇ ਆ, ਦੱਸਿਓ ਜ਼ਰਾ ਕਿੱਦਾਂ ਦੇ ਅਹਿਸਾਸਾਤ ਰਹੇ ਵਾਪਸ ਮੁੜਦਿਆਂ ਇਹਨਾਂ ਦੇ। ਰੰਧਾਵਾ ਜੀ, ਪਹਿਲਾਂ ਤਾਂ ਜਿਸ ਤਰ੍ਹਾਂ ਤੁਸੀਂ ਸਿਸਵਾ ਫਾਰਮ ਦਾ ਜ਼ਿਕਰ ਕਰਦੇ ਹੋ, ਜੋ ਬਿਆਨ ਕਰਦੇ ਹੋ, ਜੋ ਖੁਲਾਸਾ ਕਰਦੇ ਹੋ, ਉਹ ਵਾਕਿਆ ਸ਼ਾਇਦ ਬਹੁਤ ਸਾਡੇ ਜਿਹੜੇ ਦਰਸ਼ਕਾਂ ਨੂੰ ਲੱਗਦਾ ਹੋਣਾ ਕਿ ਇੱਕ ਵਾਰੀ ਵੇਖਣਾ ਤਾਂ ਜ਼ਰੂਰ ਚਾਹੀਦਾ। ਵਾਕਿਆ ਬੜਾ ਸ਼ਾਨੋ ਸ਼ੌਕਤ ਨਾਲ ਬਣਿਆ ਹੋਇਆ। ਉੱਥੇ ਜਾ ਕੇ ਅਕਸਰ ਬੜੀਆਂ ਪੋਲੀਟੀਕਲ ਗਤੀਵਿਧੀਆਂ, ਇਹ ਜਿਹੜੀਆਂ ਸਿਆਸੀ ਗਤੀਵਿਧੀਆਂ ਚੱਲਦੀਆਂ ਰਹੀਆਂ ਨੇ, ਜਦੋਂ ਮੁੱਖ ਮੰਤਰੀ ਸੀ ਉਦੋਂ ਵੀ ਤੇ ਹੁਣ ਵੀ, ਇਹਨਾਂ ਦੀ ਗਜਿੰਦਰ ਸਿੰਘ ਸ਼ੇਖਾਵਤ ਜਿਹੜੇ ਕਿ ਕੇਂਦਰ ਦੇ ਵਿੱਚ ਜਲ ਸ਼ਕਤੀ ਮੰਤਰੀ ਆ, ਇਹਨਾਂ ਦੀ ਜਿਹੜੀ ਫੇਰੀ ਆ ਔਰ ਖਾਸ ਤੌਰ ਤੇ ਮੁਲਾਕਾਤ ਤੇ ਬੈਠਕ ਆ ਕੈਪਟਨ ਅਮਰਿੰਦਰ ਸਿੰਘ ਨਾਲ, ਉਹ ਬਹੁਤ ਅਹਿਮ ਆ। ਅਹਿਮ ਇਸ ਕਰਕੇ ਕਿ ਇੱਕ ਦਿਨ ਪਹਿਲਾਂ ਤਾਂ ਕੈਪਟਨ ਅਮਰਿੰਦਰ ਸਿੰਘ ਆਪਣਾ ਦਫ਼ਤਰ ਖੋਲਦੇ ਆ ਤੇ ਉਸ ਤੋਂ ਬਾਅਦ ਉਹ ਪਹੁੰਚ ਜਾਂਦੇ ਆ। ਲੱਗ ਗਿਆ ਸੀ ਪਤਾ ਕਿ ਕੈਪਟਨ ਅਮਰਿੰਦਰ ਸਿੰਘ ਇਕੱਲੇ ਆ ਤੇ ਅਣਸੁਖਾਵੇਂ ਆ, ਗੱਲਾਂ ਬਾਤਾਂ ਉਹਨਾਂ ਤੋਂ ਹੋ ਨਹੀਂ ਰਹੇ, ਇਹਨਾਂ ਨੂੰ ਕੁਛ ਸ਼ਕਤੀ ਪ੍ਰਦਾਨ ਕਰਨ ਦੀ ਲੋੜ ਆ, ਤੇ ਇਸੇ ਕਰਕੇ ਉਹ ਚੱਲ ਕੇ ਆਏ ਆ। ਵੈਸੇ ਮੈਂ ਕਈ ਵਾਰੀ ਸੋਚਦਾ ਹੁੰਦਾ ਜਦੋਂ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਆ ਮੈਂ 92% ਆਪਣੇ ਵਾਅਦੇ ਪੂਰੇ ਕਰਤੇ, ਤੇ ਫਿਰ ਸਰਕਾਰ ਕਾਂਗਰਸ ਦੀ ਤੇ ਫਿਰ ਕਾਰਗੁਜ਼ਾਰੀ ਬੜੀ ਵਧੀਆ ਹੋ ਗਈ। ਉਹਦੇ ਮੁੱਖ ਮੰਤਰੀ ਸੀ ਉਹ, ਤੇ ਫਿਰ ਉਹ ਆਪਣੇ ਆਪ ਦਾ ਕ੍ਰਿਟੀਸਿਜ਼ਮ ਕਰ ਰਹੇ ਆ ਜਾਂ ਕਾਂਗਰਸ ਦਾ, ਇਹ ਉਹਨਾਂ ਨੂੰ ਪਹਿਲਾਂ ਤਾਂ ਸਾਫ਼ ਕਰ ਲੈਣਾ ਚਾਹੀਦਾ। ਖੈਰ, ਜਿਹੜੀ ਗੱਲ ਆਉਣੀ ਆ ਆਉਣ ਵਾਲੇ ਦਿਨਾਂ ਦੇ ਵਿੱਚ, ਸੀਟਾਂ ਲੜਨੀਆਂ, ਕਿੰਨੀਆਂ ਲੜਨੀਆਂ, ਕਿਹਨੇ ਮੂਹਰੇ ਹੋ ਕੇ ਲੜਨਾ, ਜਿਹੜੀ ਤੁਸੀਂ ਪਹਿਲਾਂ ਗੱਲ ਕਹੀ ਸੀ ਸੁਨੀਲ ਜਾਖੜ ਹੋਣਾ ਦੀ, ਉਹ ਬਹੁਤ ਅਹਿਮ ਗੱਲ। ਦੇਖੋ, 4.5 ਸਾਲਾਂ ਦੇ ਵਿੱਚ ਜਦੋਂ ਮੁੱਖ ਮੰਤਰੀ ਰਹੇ, ਸ਼ਾਇਦ ਉਹਨਾਂ ਨੂੰ ਸੁਨੀਲ ਜਾਖੜ ਹੋਣਾ ਦੀ ਉਹ ਅਹਿਮੀਅਤ ਕਦੇ ਪਤਾ ਨਹੀਂ ਲੱਗੀ ਜੋ ਉਹ ਅਹਿਮੀਅਤ ਡਿਜ਼ਰਵ ਕਰਦੇ ਆ, ਜੋ ਉਹਨਾਂ ਦਾ ਕੱਦ ਆ। ਇਹ ਵੀ ਸਾਨੂੰ ਪਤਾ ਕਿ ਸੁਨੀਲ ਜਾਖੜ ਉਹਨਾਂ ਨੂੰ ਕਈ ਵਾਰੀ ਉਹਨਾਂ ਨਾਲ ਮਿਲਣ ਦੀਆਂ ਬਹੁਤ ਮੁਸ਼ਕਲਾਂ ਵੀ ਪੈਦਾ ਹੁੰਦੀਆਂ ਸੀ, ਇੰਨਾ ਸੁਖਾਵਾਂ ਨਹੀਂ ਸੀ ਮਿਲਿਆ ਜਾਂਦਾ। ਅੱਜ ਵੀ ਇੱਕ ਵਾਰੀ ਮੁੜ ਵੀ ਗਏ ਸੀ ਰਾਹ ਚੋਂ, ਤੁਹਾਨੂੰ ਵੀ ਪਤਾ ਹੈ, ਅੰਦਰ ਜਾਣ ਨਹੀਂ ਸੀ ਦਿੱਤੇ ਅਗਲੇ, ਵੀ ਟਾਈਮ ਨਹੀਂ ਲਿਆ ਤੁਸੀਂ ਜੀ। ਹਾਂਜੀ ਜੀ, ਬਿਲਕੁਲ ਬਿਲਕੁਲ ਸਹੀ ਗੱਲ। ਇੱਕ ਪ੍ਰਧਾਨ ਹੁੰਦੇ ਹੋਏ ਇਸੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਜਿਹੜੇ ਹੁਣ ਨਵਜੋਤ ਸਿੰਘ ਸਿੱਧੂ ਆ, ਉਹਨਾਂ ਨੂੰ ਵਾਪਸ ਜਾਣਾ ਪੈ ਜੇ ਆਪਣੇ ਆਪ ਦੇ ਵਿੱਚ ਉਹਨਾਂ ਟਾਈਮਸ ਦੀ, ਇਹ ਸਾਨੂੰ ਦੱਸਦਾ ਕਿ ਹਾਲਾਤ ਕੀ ਸੀ, ਕਿੰਨੇ ਪਾਵਰਫੁਲ ਸੀ, ਕਿੰਨਾ ਲੋਕਾਂ ਨਾਲ ਕੈਪਟਨ ਅਮਰਿੰਦਰ ਸਿੰਘ ਹੁਣੀ ਘਿਰੇ ਰਹਿੰਦੇ ਸੀ। ਅੱਜ ਉਸੇ ਵਿਅਕਤੀ ਦੀ ਜਿਹੜੀ ਤੁਸੀਂ ਪਹਿਲਾਂ ਵੀ ਇੱਕ ਜ਼ਿਕਰ ਕੀਤਾ, ਗੁਰਦਾਸਪੁਰ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਤਾਂ ਮੁੱਖ ਮੰਤਰੀ ਦੇ ਸਟਾਫ ਨੇ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਨੇ, ਠੀਕ ਹੈ, ਉਸ ਟਾਈਮ ਕਿਉਂਕਿ ਇਲੈਕਸ਼ਨ ਜਿੱਤਣੀ ਸੀ, ਉਹਨਾਂ ਦਾ ਅਹੁਦਾ, ਉਹਨਾਂ ਦਾ ਕੱਦ ਵਧਾਉਣ ਦੀ ਬਹੁਤ ਲੋੜ ਸੀ, ਲੇਕਿਨ ਇਹੀ ਗੱਲ ਜੋ ਸੁਨੀਲ ਜਾਖੜ ਹੋਣਾ ਬਾਰੇ ਹੋਰ ਵੀ ਕੋਈ ਬਹੁਤ ਸਾਰੇ ਸਿਆਸੀ ਲੀਡਰਾਂ ਨੇ ਕਹੀ ਆ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਆ, ਲੇਕਿਨ ਉਹਨਾਂ ਦਾ ਇਸ ਕੱਦ ਕਾਠ ਨੂੰ ਕਦੇ ਉਹਨਾਂ ਨੇ ਮੁੱਖ ਮੰਤਰੀ ਹੋਏ ਨਹੀਂ ਜਾਣਿਆ, ਲੇਕਿਨ ਹੁਣ ਲੋੜ ਪੈ ਗਈ ਆ। ਔਰ ਇਹ ਵੀ ਪਤਾ ਲੱਗ ਗਿਆ ਕਿ ਸੁਨੀਲ ਜਾਖੜ ਜਿਹੜੇ ਆ ਇਸ ਵੇਲੇ ਕਾਂਗਰਸ ਦੇ ਵਿੱਚ ਬਾਹਲੇ ਖੁਸ਼ ਨਹੀਂ ਆ, ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਤੇ ਡੋਰੇ ਪਾਏ ਜਾ ਸਕਦੇ। ਸੋ ਇਸ ਮੱਦੇ ਨਜ਼ਰ ਦੇ ਵਿੱਚ ਉਹਨਾਂ ਦਾ ਪੂਰਾ ਜਿਹੜਾ ਧਿਆਨ ਆ ਉਹਨਾਂ ਤੇ ਕੇਂਦਰਿਤ ਆ, ਉਹਨਾਂ ਦੀ ਹੁਣ ਸ਼ਲਾਘਾ ਵੀ ਹੋਏਗੀ, ਉਹਨਾਂ ਦੇ ਸ਼ੋਲੇ ਵੀ ਗਾਏ ਜਾਣਗੇ, ਸਾਰਾ ਕੁਛ ਹੋਊਗਾ ਕਿ ਕਿਸੇ ਨਾ ਕਿਸੇ ਤਰ੍ਹਾਂ ਜੇ ਇਹਨਾਂ ਨੂੰ ਨਾਲ ਲੈ ਕੇ ਆਂਦਾ ਜਾਵੇ। ਤੇ ਜੇ ਬੀਜੇਪੀ ਦੇ ਨਾਲ ਗੱਠਜੋੜ ਆ, ਤੇ ਮੈਨੂੰ ਲੱਗਦਾ ਨਹੀਂ ਕਿ ਸੁਨੀਲ ਜਾਖੜ ਤੋਂ ਬਿਹਤਰ ਚਿਹਰਾ ਉਹਨਾਂ ਨੂੰ ਪੰਜਾਬ ਦੇ ਵਿੱਚ ਕੋਈ ਮਿਲ ਸਕਦਾ। ਸੋ ਇਸ ਕਰਕੇ
ਇਹ ਚਾਹੇ ਸ਼ੇਖਾਵਤ ਸਾਹਿਬ ਉਹਨਾਂ ਨੂੰ ਮਿਲਣ ਆਏ ਜਾਂ ਕੈਪਟਨ ਸਾਹਿਬ, ਬਿਲਕੁਲ ਤੁਹਾਡੀ ਗੱਲ ਦੂਸਰੀ ਵੀ ਠੀਕ ਆ ਕਿ ਬਜਾਏ ਕਿ ਉਹ ਖੁਦ ਮੁੱਖ ਮੰਤਰੀ ਜਿਹੜੇ ਤੀਸਰੀ ਵਾਰ ਬਣਨ ਦੇ ਚਾਹਵਾਨ ਹੋਣ, ਉਹਨਾਂ ਉਹ ਇੱਕ ਰਣਨੀਤੀਕਾਰ ਬਣਨਾ ਚਾਹਣਗੇ ਕਿ ਜੋ ਉਹਨਾਂ ਦਾ ਐਕਸਪੀਰੀਅੰਸ ਆ, ਜੋ ਤਜਰਬਾ ਇੰਨੇ ਸਾਲਾਂ ਦਾ, ਉਸ ਨੂੰ ਕਿਸੇ ਤਰ੍ਹਾਂ ਕੰਮ ਦੇ ਵਿੱਚ ਲਿਆਂਦਾ ਜਾਵੇ, ਉਸ ਦਾ ਇਸਤੇਮਾਲ ਕੀਤਾ ਜਾਵੇ, ਤਾਂ ਕਿ ਕਿਸੇ ਨਾ ਕਿਸੇ ਤਰ੍ਹਾਂ ਜੋ ਬੀਜੇਪੀ ਦੇ ਅੱਜ ਹਾਲਾਤ ਨੇ ਪੰਜਾਬ ਦੇ ਵਿੱਚ, ਉਸ ਨੂੰ ਉਹਨਾਂ ਦੀ ਰਾਜਨੀਤੀ ਨੂੰ ਪੈਰ ਲੱਗ ਸਕਣ। ਮੈਂ ਕੁਛ ਅਖਬਾਰਾਂ ਚ ਪੜ੍ਹ ਰਿਹਾ ਸੀ ਕਿ 70 ਸੀਟਾਂ ਜੀ ਹੋ ਸਕਦਾ ਜੀ ਬੀਜੇਪੀ ਲੜ ਪਏ, ਤੇ 35 ਸੀਟਾਂ ਹੋ ਸਕਦਾ ਜੀ ਕੈਪਟਨ ਅਮਰਿੰਦਰ ਸਿੰਘ ਹੋਣਾ ਨੂੰ ਦੇ ਦਿੱਤੀਆਂ ਜਾਣ। ਇਸ ਬਾਰੇ ਆਪਾਂ ਨੂੰ ਕੁਛ ਨੀ ਪਤਾ, ਕਿਆਸੇ ਲਾਏ ਜਾ ਰਹੇ ਨੇ, ਲੇਕਿਨ ਇਹ 70 ਸੀਟਾਂ, ਕਿਸੇ ਟਾਈਮ ਬੀਜੇਪੀ 23 ਸੀਟਾਂ ਲੜਦੀ ਸੀ ਸ਼੍ਰੋਮਣੀ ਅਕਾਲੀ ਦੇ ਨਾਲ, ਕੋਈ ਸੌਖੀਆਂ ਨਹੀਂ ਹੁੰਦੀਆਂ। ਆਪਣਾ ਪੂਰਾ ਢਾਂਚਾ ਖੜਾ ਕਰਨਾ ਇੱਕ ਬੂਥ ਲੈਵਲ ਤੱਕ, ਅੱਜ ਤੁਸੀਂ ਉੱਤਰ ਪ੍ਰਦੇਸ਼ ਚ ਦੇਖੋ, ਇਹਦੀ ਬਾਅਦ ਚ ਆਪਾਂ ਗੱਲ ਕਰਾਂਗੇ, ਜੇਪੀ ਨੱਡਾ ਵਰਗੇ ਵਿਅਕਤੀ, ਬਹੁਤ ਸੀਨੀਅਰ ਵਿਅਕਤੀ ਜਾ ਕੇ ਬੂਥ ਲੈਵਲ ਤੇ, ਈਵਨ ਕਿ ਅਮਿਤ ਸ਼ਾਹ ਜਿਹੜੇ ਗ੍ਰਹਿ ਮੰਤਰੀ ਨੇ, ਉਹਨਾਂ ਨੂੰ ਹਦਾਇਤਾਂ ਨੇ ਕਿ ਤੁਸੀਂ ਬੂਥ ਲੈਵਲ ਤੇ ਜਾ ਕੇ ਬੂਥਾਂ ਨੂੰ ਜਾ ਕੇ ਮੈਨੇਜ ਕਰੋ। ਇੱਥੋਂ ਤੱਕ ਜਿਹੜੀ ਆ ਉਹ ਸਿਰ ਧੜ ਦੀ ਬਾਜੀ ਯੂਪੀ ਦੇ ਵਿੱਚ ਲੱਗੀ ਹੋਈ ਹੈ, ਖੈਰ ਉਸ ਤੇ ਬਾਅਦ ਚ ਗੱਲ ਕਰਾਂਗੇ। ਸੋ ਇੱਕ ਨਵਾਂ ਸੰਗਠਨ ਖੜਾ ਕਰਨਾ, ਔਰ ਜਿਸ ਤਰ੍ਹਾਂ ਸਾਨੂੰ ਕੈਪਟਨ ਅਮਰਿੰਦਰ ਸਿੰਘ ਹੋਣਾ ਦੀ ਗੱਲ ਪਤਾ ਹੀ ਹੈ ਕਿ ਉਹ ਬਹੁਤ ਜ਼ਿਆਦਾ ਸੜਕਾਂ ਤੇ ਆਉਣਾ ਉਹਨਾਂ ਨੂੰ ਆਉਂਦਾ ਨਹੀਂ ਆ, ਉਹ ਸੜਕਾਂ ਦੀ ਰਾਜਨੀਤੀ ਨਹੀਂ ਕਰਦੇ, ਉਹ ਮਹਿਲਾਂ ਦੀ ਰਾਜਨੀਤੀ ਕਰਦੇ ਆ, ਮਹਿਲਾਂ ਚ ਰਹਿ ਕੇ, ਪੈਲੇਸਿਸ ਚ ਰਹਿ ਕੇ, ਸਿਸਮਾਂ ਵਰਗੇ ਫਾਰਮਾਂ ਚ ਰਹਿ ਕੇ ਉਹ ਰਾਜਨੀਤੀ ਕਰਦੇ ਆ। ਆਉਣ ਵਾਲਾ ਦੇਖੇ ਟਾਈਮ ਦੱਸੂਗਾ, ਜਦੋਂ 80 ਸਾਲਾਂ ਦੇ ਉਹ ਹੋਣ ਵਾਲੇ ਆ, ਕਿ ਉਹ ਸੜਕਾਂ ਤੇ ਆ ਕੇ ਫੇਰ ਉਸੇ ਕਾਂਗਰਸ ਨੂੰ, ਜਿਸ ਪਾਰਟੀ ਨੇ ਉਹਨਾਂ ਨੂੰ ਮੁੱਖ ਮੰਤਰੀ ਤੇ ਪ੍ਰਧਾਨ ਬਣਾਇਆ, ਉਸ ਨੂੰ ਵੰਗਾਰ ਸਕਦੇ ਆ, ਸ਼੍ਰੋਮਣੀ ਅਕਾਲੀ ਦਲ ਨੂੰ ਵੰਗਾਰ ਸਕਦੇ ਆ, ਤੇ ਬੀਜੇਪੀ ਨੂੰ ਨਾਲ ਲੈ ਕੇ ਬੀਜੇਪੀ ਦੀ ਪੈਰ ਪੰਜਾਬ ਚ ਲਾ ਸਕਦੇ ਆ ਕਿ ਨਹੀਂ ਲਾ ਸਕਦੇ, ਇਸ ਉੱਤੇ ਸਾਰਿਆਂ ਦੀ ਆਪਣੀ ਨਜ਼ਰ ਆਉਣ ਵਾਲੇ ਦਿਨਾਂ ਚ ਜ਼ਰੂਰ ਰਹੇਗੀ। ਜੀ ਮਨਪ੍ਰੀਤ ਜੀ, ਬਿਲਕੁਲ ਠੀਕ ਹੈ ਕਿ ਪੰਜਾਬ ਦੇ ਵਿੱਚ ਬੀਜੇਪੀ ਨੂੰ ਬਹੁਤ ਕੁਝ ਹਾਸਲ ਨਹੀਂ। ਪੰਜਾਬ ਦੇ ਵਿੱਚ ਮੋਟੇ ਤੌਰ ਤੇ ਮੰਨਿਆ ਜਾਣ ਲੱਗਿਆ ਕਿ ਬੀਜੇਪੀ ਉਹ ਜਿਹੜੀ ਵਿਰੋਧਤਾ ਸੀ ਉਹਦੇ ਤੋਂ ਪਾਰ ਨਹੀਂ ਪਾਊਗੀ, ਲੇਕਿਨ ਜੇਕਰ ਤੁਸੀਂ ਪਿਛਲੇ ਕੁਝ ਸਾਲਾਂ ਚ ਦੇਖੋਗੇ ਤਾਂ ਇਹਨਾਂ ਦੀ ਜਿਹੜੀ ਥਿੰਕਰ ਜਮਾਤ ਹੈ, ਇਹ ਪਿੱਛੇ RSS ਹੈ, ਉਹ ਬਹੁਤ ਰੂਟ ਲੈਵਲ ਤੱਕ ਵੀ ਜਾਂਦੀ ਰਹੀ ਆ। ਇਹ ਬੜੇ ਰੌਲੇ ਪੈਂਦੇ ਰਹੇ ਆ, ਔਰ ਇਹ ਰੌਲਿਆਂ ਦਾ ਅਕਸਰ ਜ਼ਿਕਰ ਇਹ ਹੁੰਦਾ ਰਿਹਾ ਕਿ ਇਹ ਤਾਂ ਜੀ ਦੂਜਿਆਂ ਦੇ ਧਰਮਾਂ ਤੇ ਦਖਲ ਦਿੰਦੇ ਆ, ਲੇਕਿਨ ਜੇ ਇਹਨੂੰ ਤੁਸੀਂ ਹੋਰ ਬਰੀਕੀ ਨਾਲ ਦੇਖੋਗੇ ਤਾਂ ਉਹ ਆਪਣੇ ਪੈਰ ਪਸਾਰਨ ਦੀ ਕੋਸ਼ਿਸ਼ ਸੀ। ਜਿਵੇਂ ਉਹ 2 ਸੀਟਾਂ ਤੋਂ ਸਰਕਾਰ ਜਿਹੜੀ ਕੇਂਦਰ ਦੀ ਸੱਤਾ ਚ ਕਾਮਯਾਬ ਹੁੰਦੇ ਆ, ਪੰਜਾਬ ਦੇ ਵਿੱਚ ਉਹ ਰੂਟ ਲੈਵਲ ਤੇ ਉਸ ਤਰ੍ਹਾਂ ਦਾ ਆਧਾਰ ਬਣਾਉਣ ਦੀ ਕੋਸ਼ਿਸ਼ ਕਰਦੇ ਰਹੇ ਨੇ ਬੀਤੇ ਚ, ਹੁਣ ਉਹ ਉਹਨੂੰ ਕਿੰਨਾ ਇਨਕੈਸ਼ ਕਰ ਪਾਉਂਦੇ ਆ ਇਹ ਦੇਖਣਾ ਹੋਊਗਾ। ਮੈਂ ਉਹ ਗੱਲ ਦੁਬਾਰਾ ਰਿਪੀਟ ਕਰਨੀ ਠੀਕ ਸਮਝੂਗਾ ਜਿਹਦੇ ਵਿੱਚ ਦਿੱਲੀ ਦੇ ਇੱਕ ਵੱਡੇ ਆਗੂ ਜਿਨ੍ਹਾਂ ਨੂੰ ਇੱਕ ਵੱਡਾ ਸਨਮਾਨ ਮਿਲਿਆ ਸੀ, ਰਾਸ਼ਟਰਪਤੀ ਭਵਨ ਦੇ ਵਿੱਚ ਉਹਨਾਂ ਨਾਲ ਪ੍ਰਧਾਨ ਮੰਤਰੀ ਦੀ ਮੁਲਾਕਾਤ ਹੁੰਦੀ ਹੈ। ਉਸ ਮੁਲਾਕਾਤ ਦੇ ਦੌਰਾਨ ਪੰਜਾਬ ਦੀ ਸਥਿਤੀ ਦੇ ਉੱਤੇ ਔਰ ਸਿੱਖਾਂ ਨਾਲ ਰਿਸ਼ਤਿਆਂ ਦੇ ਉੱਤੇ ਵੀ ਗੱਲ ਹੁੰਦੀ ਹੈ, ਜਿਹੜੀ ਉਹਨਾਂ ਨੇ ਮੈਨੂੰ ਗੈਰ ਰਸਮੀ ਗੱਲਬਾਤ ਦੱਸੀ ਸੀ, ਔਰ ਉਹਦੇ ਵਿੱਚ ਇਹ ਵੀ ਜ਼ਿਕਰ ਹੋਇਆ ਸੀ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਦਾ ਜ਼ਿਕਰ ਤੁਰਿਆ ਤਾਂ ਪ੍ਰਧਾਨ ਮੰਤਰੀ ਮੋਦੀ ਇਸ ਗੱਲ ਤੇ ਖੜੇ ਨੇ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਸਿੱਧੂ ਕਰਕੇ ਜਾਂ ਕਿਸੇ ਹੋਰ ਕਰਕੇ ਨਹੀਂ ਲਾਇਆ ਗਿਆ, ਕਾਂਗਰਸ ਹਾਈਕਮਾਂਡ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਮੇਰੇ ਨਾਲ ਰਿਸ਼ਤਿਆਂ 'ਚ, ਮਤਲਬ ਮੋਦੀ ਕੈਪਟਨ ਦੀ ਸਾਂਝ ਕਰਕੇ ਪਾਸੇ ਕੀਤਾ, ਔਰ ਇਹ 2 ਸਾਲ ਤੋਂ ਉਹ ਰਾਹ ਲੱਭ ਰਹੇ ਸੀ ਕਿ ਇਹ ਮੋਦੀ ਦੇ ਨਾਲ ਹੈ ਔਰ ਮੇਰੇ ਕਰਕੇ ਕੈਪਟਨ ਨੂੰ ਕੁਰਬਾਨੀ ਦੇਣੀ ਪਈ, ਮੈਂ ਪਿੱਛਾ ਨਹੀਂ ਉਹਨਾਂ ਨੂੰ ਦਿਖਾਵਾਂਗਾ, ਮੈਂ ਉਹਨਾਂ ਦੇ ਨਾਲ ਖੜਾ ਰਵਾਂਗਾ। ਹੁਣ ਪੰਜਾਬ ਇਹਨੂੰ ਕਿੰਨਾ ਪ੍ਰਵਾਨ ਕਰਦਾ ਇਹ ਵੱਖਰਾ ਵਿਸ਼ਾ ਹੈ, ਲੇਕਿਨ ਇਸੇ ਸਮੇਂ ਇੱਕ ਹੋਰ ਗੱਲਬਾਤ ਦੇ ਵਿੱਚ ਉਹਨਾਂ ਨੇ ਬਾਦਲਕਿਆਂ ਪ੍ਰਤੀ ਨਾਰਾਜ਼ਗੀ ਵਿਚਾਰ ਕੀਤੀ ਸੀ, ਅਸੀਂ ਉਹਦਾ ਵੀ ਜ਼ਿਕਰ ਕਰ ਆਏ ਹਾਂ। ਹੁਣ ਇਹ ਦੇਖਣਾ ਹੈ ਕਿ ਇਸ ਗਹਿਗੱਚ ਮੁਕਾਬਲੇ 'ਚ ਗੱਲ ਕਿੱਦਾਂ ਤੁਰਦੀ ਆ। ਜਦੋਂ ਨਵਜੋਤ ਸਿੰਘ ਸਿੱਧੂ ਚਿਹਰਾ ਬਣਦੇ ਬਣਦੇ 4 ਚਿਹਰਿਆਂ 'ਚ ਵੰਡੇ ਗਏ, ਇਹਦੇ ਤੇ ਵੀ ਟਿੱਪਣੀ ਦੇ ਦਿਓ, ਚਿਹਰਾ ਬਣਦੇ ਬਣਦੇ ਪੰਜਾਬ ਨੂੰ ਲੀਡ ਕਰਦੇ ਕਰਦੇ, ਪੰਜਾਬ ਨੂੰ ਪੰਜਾਬ ਮਾਡਲ ਨਾਲ ਅੱਗੇ ਵਧਾਉਂਦਿਆਂ ਵਧਾਉਂਦਿਆਂ ਉਹ ਅੰਬਿਕਾ ਸੋਨੀ, ਸੁਨੀਲ ਜਾਖੜ, ਪ੍ਰਤਾਪ ਬਾਜਵਾ, ਚਰਨਜੀਤ ਸਿੰਘ ਚੰਨੀ, ਅਜੇ ਮਾਕਨ, ਬਹੁਤ ਸਾਰੇ ਚਿਹਰਿਆਂ 'ਚ ਵੰਡ ਗਏ। ਨਵਜੋਤ ਸਿੰਘ ਸਿੱਧੂ ਵੰਡ ਹੋ ਕੇ ਰਹਿ ਗਏ, ਉਦੋਂ ਸਿੱਧੂ ਪੂਰੇ ਜਾਹੋ ਜਲਾਲ ਨਾਲ ਪੰਜਾਬ ਕਾਂਗਰਸ ਨੂੰ ਅਗਵਾਈ ਦੇਣਗੇ ਜਾਂ ਨਿਰਾਸ਼ ਹੋ ਕੇ ਡਿੱਗਣਗੇ। ਰੰਧਾਵਾ ਜੀ, ਕੁਛ ਚਿਹਰਿਆਂ ਦੀ ਮੈਂ ਹੋਰ ਵੀ ਗੱਲ ਕਰਦਾ, 4 ਕਾਰਜਕਾਰੀ ਪ੍ਰਧਾਨ ਵੀ ਆ, ਇਹ ਵੀ ਪਹਿਲਾਂ ਕਦੇ ਨਹੀਂ ਹੋਇਆ, ਉਹਨਾਂ ਨੂੰ ਵੀ ਨਾਲ ਲਾਤਾ, ਤੇ ਨਾਲ ਚਰਨਜੀਤ ਸਿੰਘ ਚੰਨੀ ਬਤੌਰ CM ਆ, ਤੇ ਨਾਲ ਸੁਖਜਿੰਦਰ ਸਿੰਘ ਰੰਧਾਵਾ ਹੋਮ ਡਿਪਾਰਟਮੈਂਟ ਦੇ ਜਿਹੜੇ SMO ਮੰਤਰੀ ਆ, ਇਹ ਸਾਰੇ ਚਿਹਰੇ ਆ ਜਾਂਦੇ ਆ। ਦੇਖੋ, ਨਵਜੋਤ ਸਿੰਘ ਸਿੱਧੂ ਜੋ ਵੀ ਆਪਣੀ ਰਾਜਨੀਤੀ ਕਰਦੇ ਆ ਜਾਂ ਜਿਸ ਤਰ੍ਹਾਂ ਦੀ ਉਹਨਾਂ ਦੀ ਸ਼ੈਲੀ ਆ ਸਿਆਸਤ ਕਰਨ ਦੀ, ਉਹ ਜੋ ਮਰਜ਼ੀ ਹੋਵੇ, ਲੇਕਿਨ ਮੈਨੂੰ ਲੱਗਦਾ ਸਿਆਸੀ ਪਾਰਟੀਆਂ ਇੱਕ ਜ਼ਰੂਰ ਹਰੇਕ ਆਪਣੇ ਲੀਡਰ ਤੋਂ, ਚਾਹੇ ਉਹ ਕਿੰਨਾ ਵੀ ਸੀਨੀਅਰ ਕਿਉਂ ਨਾ ਹੋਵੇ ਜਾਂ ਕਿੰਨਾ ਹੀ ਸੱਚ ਕਿਉਂ ਨਾ ਬੋਲਦਾ ਹੋਵੇ,
ਉਹ ਤੋਂ ਇੱਕ ਸ਼ਾਲੀਨਤਾ ਦੀ, ਇੱਕ ਅਨੁਸ਼ਾਸਨ ਦੇ ਵਿੱਚ ਰਹਿ ਕੇ ਟਿੱਪਣੀਆਂ ਕਰਨ ਦੀ ਤਵੱਕੋ ਜ਼ਰੂਰ ਕਰਦੇ ਆ, ਉਹਨਾਂ ਤੋਂ ਉਮੀਦ ਕਰਦੇ ਆ। ਘੱਟੋ ਘੱਟ ਇਹ ਤਵੱਕੋ ਜ਼ਰੂਰ ਕੀਤੀ ਜਾਂਦੀ ਹੈ ਕਿ ਕਿਤੇ ਸਾਡੀ ਪਾਰਟੀ ਤਾਂ ਨਹੀਂ ਆਪ ਘਿਰ ਰਹੀ, ਕਿਤੇ ਸਾਡੀ ਪਾਰਟੀ ਇਹ ਬਿਹਤਰ ਕੰਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਜਾਂ ਨਾ ਵੀ ਕੀਤੇ ਹੋਣ ਘੱਟੋ ਘੱਟ ਸਾਡੇ ਆਪਣੇ ਬੰਦੇ ਉਹਦੇ ਆਲੋਚਕ ਤਾਂ ਨਾ ਬਣਨ। ਸੋ ਇਸੇ ਕਰਕੇ ਜਦੋਂ ਮਨੀਸ਼ ਤਿਵਾੜੀ ਵਰਗੇ MP ਸ਼੍ਰੀ ਅਨੰਦਪੁਰ ਸਾਹਿਬ ਤੋਂ ਜਿਹੜੇ MP ਨੇ ਉਹ ਕਹਿੰਦੇ ਨੇ ਕਿ ਬੜੇ ਅਜੀਬ ਨੇ, ਬੜੇ ਹੀ ਮੈਨੂੰ ਹੈਰਾਨੀ ਹੁੰਦੀ ਹੈ ਕਿ ਕਿਸ ਤਰ੍ਹਾਂ ਦੀ ਉਹਨਾਂ ਦੀ ਰਾਜਨੀਤੀ ਹੈ। ਸੋ ਇਹ ਕਿਤੇ ਨਾ ਕਿਤੇ ਇਸ ਸੰਦਰਭ 'ਚ ਜ਼ਰੂਰ ਦੇਖਿਆ ਜਾਣਾ ਚਾਹੀਦਾ, ਤੇ ਇਸੇ ਕਰਕੇ ਬਹੁਤ ਸਾਰੇ ਉਹਨਾਂ ਤੇ ਚੈੱਕਸ ਐਂਡ ਬੈਲੈਂਸਿਸ ਜਿਨ੍ਹਾਂ ਨੂੰ ਆਪਾਂ ਅੰਗਰੇਜ਼ੀ 'ਚ ਕਹਿੰਦੇ ਆ, ਬਹੁਤ ਸਾਰੇ ਇਸ ਤਰ੍ਹਾਂ ਦੇ ਉਹਨਾਂ ਦੇ ਆਸੇ ਪਾਸੇ ਘੇਰਾਬੰਦੀ ਕਰ ਦਿੱਤੀ ਗਈ ਕਿ ਜੇ ਕਿਤੇ ਸਾਡੇ ਤੋਂ ਬਾਹਰ ਹੋ ਗਏ, ਕਈ ਵਾਰੀ ਉਹਨਾਂ ਨੂੰ ਬੇਲਗਾਮ ਘੋੜਾ ਵੀ ਕਿਹਾ ਜਾਂਦਾ, ਤੇ ਫੇਰ ਕਾਂਗਰਸ ਕੀ ਕਰੂਗੀ? ਕਿਉਂਕਿ ਕਾਂਗਰਸ ਨੇ ਬੜਾ ਆਪੇ ਤੋਂ ਬਾਹਰ ਹੋ ਕੇ, ਜਿਹੜੀ ਬਹੁਤ ਸਾਰੇ ਲੋਕ ਸ਼ਾਇਦ ਕਦੇ ਸੋਚ ਵੀ ਨਹੀਂ ਸਕਦੇ ਸੀ ਕਿ ਕੈਪਟਨ ਅਮਰਿੰਦਰ ਨੂੰ ਇਸ ਮੌਕੇ ਤੇ ਜਦੋਂ ਇਲੈਕਸ਼ਨਸ ਬਿਲਕੁਲ ਸਿਰ ਤੇ ਖੜੀਆਂ ਹੋਣ, ਉਹਨਾਂ ਨੂੰ ਹਟਾਇਆ ਜਾ ਸਕਦਾ। ਖੈਰ, ਕਿਉਂਕਿ ਕਾਂਗਰਸ ਦੇ ਵਿੱਚ ਇਹ ਰੀਤ ਨਹੀਂ ਹੈ, ਕਾਂਗਰਸ ਦਾ ਇਸ ਤਰ੍ਹਾਂ ਦਾ ਇਤਿਹਾਸ ਨਹੀਂ ਆਇਆ ਕਿ ਬਣੇ ਬਣਾਏ ਮੁੱਖ ਮੰਤਰੀ ਨੂੰ ਐਨ ਚੋਣਾਂ ਦੇ ਮੌਕੇ ਲਾ ਕੇ ਪਾਸੇ ਕਰ ਦਿੱਤਾ ਜਾਵੇ, ਪਰ ਇਹ ਹੋਇਆ। ਲੇਕਿਨ ਉਸ ਤੋਂ ਬਾਅਦ ਜਿਹੜੀ ਰਾਜਨੀਤੀ ਹੋਈ, ਜੋ ਆਪਸ ਦੇ ਵਿੱਚ ਟਕਰਾਅ ਪੈਦਾ ਹੋਏ, ਮਤਭੇਦ ਪੈਦਾ ਹੋਏ, ਟਿੱਪਣੀਆਂ ਹੋਈਆਂ, ਇਸ ਚੀਜ਼ ਨੇ ਵੀ ਜਿਹੜੀ ਕੇਂਦਰੀ ਲੀਡਰਸ਼ਿਪ ਸੀ ਕਾਂਗਰਸ ਦੀ, ਉਹਨੂੰ ਕਿਤੇ ਨਾ ਕਿਤੇ ਭੈਭੀਤ ਕਰਤਾ, ਕਿਤੇ ਨਾ ਕਿਤੇ ਡਰਾਤਾ, ਤੇ ਉਹਨਾਂ ਨੂੰ ਲੱਗਾ ਕਿਤੇ ਸਾਡੇ ਤੋਂ ਗਲਤ ਫੈਸਲਾ ਤਾਂ ਨਹੀਂ ਹੋ ਗਿਆ। ਖਾਸ ਤੌਰ ਤੇ ਉਸ ਵੇਲੇ ਜਦੋਂ ਨਵਜੋਤ ਸਿੰਘ ਸਿੱਧੂ ਹੋਣਾ ਨੇ ਆਪਣਾ ਅਸਤੀਫਾ ਦੇ ਦਿੱਤਾ, ਉਸ ਤੋਂ ਬਾਅਦ ਫਿਰ ਉਹਨਾਂ ਨੇ ਕਿਹਾ ਕਿ ਮੈਂ ਮਰਨ ਵਰਤ ਤੇ ਚਲਾ ਜਾਊਂ, ਫਿਰ ਇੱਕ ਵਾਰੀ ਅਸਤੀਫੇ ਦੀ ਗੱਲ ਕੀਤੀ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਕਿਤੇ ਨਾ ਕਿਤੇ ਉਹਨਾਂ ਨੂੰ ਲੱਗਦਾ ਕਿਤੇ ਸਾਡੇ ਨਾਲ ਉਹ ਕੁਛ ਨਾ ਹੋ ਜੇ ਜਿਸ ਦਾ ਸਾਨੂੰ ਡਰ ਆ। ਸੋ ਇਸੇ ਕਰਕੇ ਇਹ ਸਾਰੇ ਚਿਹਰੇ ਵੀ ਲਿਆਂਦੇ ਗਏ, ਇਹ ਸਾਰੇ ਚੀਜ਼ ਜਿਹੜਾ ਚੱਕਰ ਸੀ ਆਸੇ ਪਾਸੇ ਕਾਰਜਕਾਰੀ ਪ੍ਰਧਾਨਾਂ ਦਾ, ਉਹ ਘੇਰਾਬੰਦੀ ਵੀ ਕੀਤੀ ਗਈ। ਸੋ ਇਹ ਇਸ ਟਾਈਮ ਨਵਜੋਤ ਸਿੰਘ ਸਿੱਧੂ ਇਸ ਘੇਰੇਬੰਦੀ ਦੇ ਨਾਲ ਹੀ ਉਹਨਾਂ ਨੂੰ ਤੁਰਨਾ ਪਊਗਾ। ਜੀ, ਪੰਜਾਬ ਦੀ ਰਾਜਨੀਤੀ ਦਾ ਮਹੀਨ ਪਹਿਲੂ ਇੱਕ ਹੋਰ ਆ, ਇਹ ਹਰ ਦਿਨ ਰੰਗ ਸਰੂਪ ਬਦਲੂਗੀ, ਇਹਦੇ ਚ ਕੋਈ ਦੋ ਰਾਵਾਂ ਨਹੀਂ ਹੈ। ਹਰ ਚੜ੍ਹਦੀ ਸਵੇਰ ਨੂੰ, ਹਰ ਡੁੱਬਦੇ ਸੂਰਜ ਦੇ ਸਮੇਂ ਤੁਸੀਂ ਇਹਨੂੰ ਬਦਲਦਿਆਂ ਦੇਖੋਗੇ। ਉਹਦੇ ਦੋ ਪਹਿਲੂ ਬਹੁਤ ਵੱਡੇ। ਪੰਜਾਬ ਦੀ ਰਾਜਨੀਤੀ ਲਗਭਗ 2015 ਤੋਂ ਆਉਂਦੀ ਆਉਂਦੀ ਸਿਰਫ ਨਸ਼ੇ ਔਰ ਬੇਅਦਬੀ ਤੇ ਅਟਕੀ ਹੈ, ਔਰ ਇਹੀ ਦੋ ਮੁੱਦੇ ਇਸ ਵੇਲੇ ਕੇਂਦਰ 'ਚ ਨੇ। ਕੱਲ SPS ਪਰਮਾਰ ਕਾਬਲ ਅਫਸਰ ਨੇ, ਮੈਂ ਬਹੁਤ ਜ਼ਿਆਦਾ ਨਹੀਂ ਸੀ ਉਹਨਾਂ ਨੂੰ ਜਾਣਦਾ, ਪਰ ਹੁਣ ਜਿੰਨੀ ਉਹਨਾਂ ਨੇ ਸਰਗਰਮੀ ਵਿੱਢੀ ਰੱਖੀ, ਬਹੁਤਾ ਨਾ ਬੋਲਣਾ, ਚੁੱਪ ਕਰਕੇ ਕੰਮ ਕਰਦੇ ਰਹਿਣਾ, ਕੁੰਵਰ ਵਿਜੇ ਪ੍ਰਤਾਪ ਨੂੰ ਉਹ ਡੋਮੀਨੇਟ ਕਰਕੇ, ਕੁੰਵਰ ਵਿਜੇ ਪ੍ਰਤਾਪ ਇਕੋਨਸ ਚਿਹਰੇ ਸੀਗੇ, ਕਾਫੀ ਉਹਨਾਂ ਨੇ ਮਸਲੇ ਹੱਲ ਕੀਤੇ। ਮੇਰੇ ਤੇ ਉਹਨਾਂ ਦਾ ਨਿੱਜੀ ਆਸਾਨ ਵੀ ਸੀ, ਇੱਕ ਵਾਰੀ ਮੇਰੀ ਗਨ ਪੁਆਇੰਟ ਤੇ ਗੱਡੀ ਖੋਈ ਗਈ ਸੀ, ਉਹਨਾਂ ਨੇ 24 ਘੰਟਿਆਂ 'ਚ ਲਗਭਗ ਮੈਨੂੰ ਵਾਪਸ ਕਰਵਾਈ ਸੀਗੀ, ਮੈਨੂੰ ਯਾਦ ਹੈ। ਜੇ ਮੈਂ ਇਸ ਵੇਲੇ SPS ਪਰਮਾਰ ਦੀ ਕਾਰਗੁਜ਼ਾਰੀ ਨੂੰ ਵੇਖਦਾ ਤੇ ਬੇਅਦਬੀ ਮਾਮਲਿਆਂ 'ਚ ਜਿਹੜੀ ਤੇਜ਼ੀ ਆਈ ਪਈ ਹੈ, ਕੀ ਇਹ ਕਿਸੇ ਮੌਕੇ ਦੇ ਉੱਤੇ ਜਾ ਕੇ ਕਿਸੇ ਵੀ ਧਿਰ ਲਈ ਔਖਾ ਹੋਊਗਾ? ਦੂਜੇ ਬੰਨੇ ਨਸ਼ਿਆਂ ਦੇ ਉੱਤੇ ਜਿਵੇਂ ਮਾਣਯੋਗ ਉੱਚ ਅਦਾਲਤ ਨੇ ਰੁੱਖ ਸਾਫ਼ ਕਰਤਾ, ਇਸ ਵੇਲੇ ਸਰਕਾਰ ਕਟਹਿਰੇ 'ਚ, ਸਰਕਾਰ ਬਹੁਤ ਕੁਝ ਕਰ ਰਹੀ ਹੈ, ਇਹ ਅਕਾਲੀ ਆਖੀ ਜਾਂਦੇ। ਹੁਣ ਜੇ ਕਾਫੀ ਕੁਝ ਟੁੱਟ ਭੱਜ ਹੋ ਰਹੀ ਹੈ, ਇਹਦਾ ਮਤਲਬ ਹੈ ਕਿ ਯਕਦਮ ਕੋਈ ਧਮਾਕਾ ਵੀ ਹੋ ਸਕਦਾ, ਅਜੇ ਸਨਾਟਾ ਹੈ, ਕੱਲ ਤੱਕ ਕਿਧਰੇ ਵੀ ਕੋਈ ਬਹੁਤ ਵੱਡੀ ਅੱਗ ਲੱਗ ਸਕਦੀ ਆ। ਇਹਨਾਂ ਮਾਮਲੇ ਸਿਆਸੀ ਅੱਗ, ਮੈਂ ਕੋਈ ਇਹ ਨਾ ਸਮਝ ਲਿਓ ਕਿ ਇੱਥੇ ਜੰਗਲ ਨੂੰ ਅੱਗ ਲੱਗਣੀ ਹੈ, ਲੇਕਿਨ ਇਹਦਾ ਮਤਲਬ ਹੈ ਕਿ ਕਿਸੇ ਵੇਲੇ ਵੀ ਰਾਜਨੀਤੀ ਦੇ ਦੋ ਧੜੇ ਆਪਸ ਵਿੱਚ ਕਹਿ ਸਕਦੇ ਆ, ਕਿਸੇ ਵੇਲੇ ਵੀ ਰਾਜਨੀਤੀ 'ਚ ਜਿਹੜੇ ਥੱਲੇ ਜਾ ਰਹੇ ਲੋਕ ਉੱਪਰ ਚੁੱਕ ਕੇ ਆ ਸਕਦੇ ਆ। ਇਹਦੇ 'ਤੇ ਟਿੱਪਣੀ ਜਾਂਦੇ ਦੇ ਜਾਓ ਕਿ ਅਜੇ ਵੀ ਜੇ ਅੱਜ ਦੇ ਦਿਨ 'ਚ BJP ਔਰ ਕੈਪਟਨ ਅਮਰਿੰਦਰ ਸਿੰਘ ਜਾਂ ਬਾਕੀ ਖਬਰਾਂ ਤਾਂ ਨੇ, ਤੇ ਕਿਸ ਵੇਲੇ ਇੱਕਦਮ ਬਾਕੀ ਨੱਪ ਕੇ ਦੂਜੇ ਆ ਖਬਰਾਂ ਉਠਾਉਣਗੀਆਂ। ਪੰਜਾਬ ਦੀ ਰਾਜਨੀਤੀ ਨੇ ਅਜੇ ਵਰਤਾਂਤ ਆਪਣਾ ਸਿਰਜਣਾ, ਨੈਰੇਟਿਵ ਸੈੱਟ ਹੋਣਾ, ਅਜੇ ਮੁੱਦੇ ਫਾਈਨਲ ਹੋਣੇ ਆ, ਅਜੇ ਲੋਕਾਂ ਦਾ ਵਹਾਅ ਵੇਖਿਆ ਜਾਣਾ, ਮੂਡ ਬਦਲਣੇ ਨੇ, ਅਜੇ ਸੱਥਾਂ ਦੀਆਂ, ਚੁਰਾਹਿਆਂ ਦੀਆਂ, ਚੁਪਾਲਾਂ ਦੀਆਂ ਗੱਲਾਂ ਬਦਲਣੀਆਂ ਨੇ। ਕੀ ਕਹਿੰਦੇ ਹੋ? ਬਿਲਕੁਲ, ਤੁਹਾਡੀ ਗੱਲ ਠੀਕ ਹੈ, ਟਿਕਟਾਂ ਦੀ ਵੰਡ ਹੋਣੀ ਆ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਇਸ ਮਾਮਲੇ ਦੇ ਵਿੱਚ ਸਭ ਤੋਂ ਅੱਗੇ ਆ, ਉਹਨੇ ਲਗਭਗ ਆਪਣੀਆਂ ਜਿਹੜੀਆਂ ਸੀਟਾਂ ਤੇ ਟਿਕਟਾਂ ਦੇ ਦਿੱਤੀਆਂ, ਬਹੁਤ ਥੋੜੀਆਂ ਜਿਹੀਆਂ ਸੀਟਾਂ ਉਹਨਾਂ ਦੀਆਂ ਬਚੀਆਂ, ਟਿਕਟਾਂ ਬਚੀਆਂ। ਜਿਸ ਜਿਸ ਤਰ੍ਹਾਂ ਟਿਕਟਾਂ ਵੰਡੀਆਂ ਜਾਣਗੀਆਂ, ਜਿਸ ਜਿਸ ਤਰ੍ਹਾਂ ਭੰਨ ਤੋੜ ਹੋਏਗੀ, ਉਸ ਵਕਤ ਜਿਹੜੀ ਪੰਜਾਬ ਦੀ ਤਸਵੀਰ ਆ ਚੋਣਾਂ ਦੀ, ਉਹ ਸਾਫ਼ ਹੁੰਦੀ ਜਾਏਗੀ। ਕੌਣ ਕਿਸ ਪਾਸੇ ਜਾਂਦਾ, ਜੇ ਕੋਈ ਭਰਾਵਾਂ ਦੀ ਲੜਾਈ ਕਰਦੀਆਂ ਚ ਹੁੰਦੀ ਆ, ਉੱਥੇ ਟਿਕਟ ਕਿਹਨੂੰ ਮਿਲਦੀ ਆ? ਜੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਹ ਲੀਡਰ ਆ, ਜਿਹਨਾਂ ਨੂੰ ਹਜੇ ਵੀ ਕਿਸੇ ਤਰ੍ਹਾਂ ਦੇ ਕੋਈ ਆਸਵੰਦ ਨੇ ਉਹ ਕਿ ਦੁਬਾਰਾ ਸਾਨੂੰ ਕਿਸੇ ਨਾ ਕਿਸੇ ਤਰ੍ਹਾਂ ਐਡਜਸਟ ਕਰ ਲਿਆ ਜਾਊਗਾ, ਉਹ ਕਿੱਧਰ ਜਾਂਦੇ ਆ?
ਇਸੇ ਤਰ੍ਹਾਂ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਵੀ ਇਸ ਟਾਈਮ ਅਰਵਿੰਦ ਕੇਜਰੀਵਾਲ ਲਗਾਤਾਰ ਦੌਰੇ ਕਰ ਰਹੇ ਨੇ ਪੰਜਾਬ ਦੇ, ਉਹ ਕਿੰਨਾ ਨੂੰ ਟਿਕਟਾਂ ਦਿੰਦੇ ਨੇ, ਕਿਹੜੇ ਚਿਹਰੇ ਨੂੰ ਲੈ ਕੇ ਆਉਂਦੇ ਜਦੋਂ ਉਹ ਕਹਿੰਦੇ ਨੇ ਕਿ ਅਸੀਂ ਇੱਕ ਸਿੱਖ ਚਿਹਰੇ ਨੂੰ ਆਪਣਾ ਮੁੱਖ ਮੰਤਰੀ ਬਣਾਵਾਂਗੇ, ਉਹ ਕਿਹੜਾ ਚਿਹਰਾ ਹੋਏਗਾ? ਸੋ ਸਾਰੇ ਪਾਸੇ ਬੀਜੇਪੀ ਕੀ ਵਾਕਿਆ ਸੁਨੀਲ ਜਾਖੜ ਉਹਨਾਂ ਵੱਲ ਆਉਂਦੇ ਆ ਨਹੀਂ ਆਉਂਦੇ ਆ, ਕੈਪਟਨ ਅਮਰਿੰਦਰ ਸਿੰਘ ਦਾ ਕੀ ਰੋਲ ਹੋਏਗਾ, ਸੁਖਦੇਵ ਸਿੰਘ ਢੀਂਡਸਾ ਨੂੰ ਲਗਾਤਾਰ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਉਹ ਆਉਂਦੇ ਆ ਕਿ ਨਹੀਂ ਆਉਂਦੇ? ਸਾਰੀਆਂ ਗੱਲਾਂ ਹਜੇ ਤੱਕ ਸਾਡੇ ਕੋਲ ਪੱਤੇ ਪੂਰੀ ਤਰ੍ਹਾਂ ਖੁੱਲੇ ਨਹੀਂ ਆ। ਜਿਸ ਜਿਸ ਤਰ੍ਹਾਂ ਰੰਧਾਵਾ ਜੀ ਇਹ ਪੱਤੇ ਖੁੱਲਦੇ ਆ, ਉਸ ਵੇਲੇ ਹੀ ਆਪਾਂ ਨੂੰ ਪਤਾ ਲੱਗੂ ਕਿ ਹੁਣ ਜਿਹੜਾ ਹੈ ਉਹ ਗੇਮ ਜਾਂ ਸਿਆਸਤ ਆ ਜਿਹੜੀ ਉਹ ਕਿਹੜੇ ਪਾਸੇ ਜਾਣੀ ਆ। ਸੋ ਇਸ ਦੀ ਉਡੀਕ ਆਪਾਂ ਸਾਰਿਆਂ ਨੂੰ ਰਹੇਗੀ, ਤੇ ਇਸ ਦੇ ਨਾਲ ਨਾਲ ਉੱਤਰ ਪ੍ਰਦੇਸ਼ ਚ ਕੀ ਹੁੰਦਾ, ਉੱਤਰਾਖੰਡ ਦੇ ਵਿੱਚ ਕੀ ਹੁੰਦਾ, ਗੋਆ ਦੇ ਵਿੱਚ ਕੀ ਹੁੰਦਾ ਤੇ ਮਨੀਪੁਰ ਦੇ ਵਿੱਚ ਕੀ ਹੁੰਦਾ, ਉਹਦੀ ਸਿਆਸਤ ਕਿਸ ਤਰ੍ਹਾਂ ਸਾਧੀ ਜਾਂਦੀ ਹੈ, ਇਸ ਦੇ ਚੀਜ਼ ਦਾ ਅਸਰ ਵੀ ਬਹੁਤ ਸਾਰਾ ਪੰਜਾਬ ਤੇ ਪੈਣ ਵਾਲਾ ਆਉਣ ਵਾਲੇ ਦਿਨਾਂ ਦੇ ਵਿੱਚ। ਸੋ ਸਾਨੂੰ ਹਜੇ ਥੋੜੀ ਜਿਹੀ ਉਡੀਕ ਉਹਨਾਂ ਸਾਰੀਆਂ ਡਿਵੈਲਪਮੈਂਟਸ ਲਈ ਕਰਨੀ ਪਊਗੀ ਜੀ। ਤਿੰਨ ਅਹਿਮ ਖਬਰਾਂ ਇਕੱਠੀਆਂ ਲੈਣੇ। ਪਹਿਲੀ ਖਬਰ, ਪੰਜਾਬ ਦੇ ਵਿੱਚ ਬਿਜਲੀ ਸਮਝੌਤਿਆਂ ਨਾਲ ਸੰਬੰਧਿਤ ਰਾਜਨੀਤੀ ਬੜੀ ਹੋਈ ਹੈ ਤੇ ਹੁਣ ਜਿਹੜਾ ਇਹ ਕਮਿਸ਼ਨ ਹੈ ਵਿਜੀਲੈਂਸ ਦਾ, ਕਮਿਸ਼ਨ ਵੀ ਕੈਪਟਨ ਅਮਰਿੰਦਰ ਸਿੰਘ ਹੀ ਬਣਾ ਕੇ ਗਏ ਸੀ, ਬਹੁਤਾ ਉਹ ਕਦੇ ਕਾਰਜਸ਼ੀਲ ਰਿਹਾ ਨਹੀਂ, ਲੇਕਿਨ ਇਹ ਪਹਿਲੀ ਵਾਰੀ ਸ਼ਾਇਦ ਬਹੁਤ ਵੱਡੇ ਮਾਮਲੇ ਨੂੰ ਹੱਥ ਚ ਲੈਣ ਲੱਗਿਆ, ਫਾਈਲਾਂ ਫੁਲਾਂ ਮੰਗਵਾ ਲਈਆਂ। ਬਿਜਲੀ ਸਮਝੌਤਿਆਂ ਚ ਕਿਹੜੀਆਂ ਖਾਮੀਆਂ ਤੇ ਕਿੰਜ ਤੇ ਕੀ ਹੋਇਆ, ਗਲਤੀਆਂ ਲੱਭਣ ਲੱਗਿਆ ਉਹ ਵੀ ਆਖਰੀ ਮਹੀਨੇ ਚ, ਇਹ ਅੱਗੇ ਵੱਧਦਾ ਕਿੰਨਾ ਵੱਧਦਾ ਇੱਥੇ ਟਿੱਪਣੀ ਦਿਓ। ਦੂਜਾ, ਕਿਸਾਨ ਮੋਰਚਾ ਜਿਹੜਾ ਸੰਯੁਕਤ ਕਿਸਾਨ ਮੋਰਚਾ, ਉਹਨੇ ਕੇਂਦਰ ਨਾਲ ਗੱਲਬਾਤ ਲਗਭਗ ਸਿਰੇ ਚੜ ਗਈ, ਥੋੜੇ ਜਿਹੇ ਮੁੱਦਿਆਂ ਤੇ ਉਹਨਾਂ ਨੇ ਚਿੱਠੀ ਵਾਪਸ ਭੇਜੀ ਹੈ, ਦਰੁਸਤ ਕਰਕੇ ਭੇਜੋ। ਤੇ ਤੀਜਾ ਮਾਮਲਾ, ਮੋਦੀ ਲਈ ਯੂਪੀ ਅਤ ਅਹਿਮ ਆ, ਲੇਕਿਨ ਅਤ ਮੁਸ਼ਕਲ ਬਣੂ ਕਿ ਨਹੀਂ ਬਣੂ, ਇਹਦੇ ਉੱਤੇ ਵੀ ਟਿੱਪਣੀ ਦੇ ਦਿਓ। ਸਭ ਤੋਂ ਪਹਿਲਾਂ ਮਹਿਤਾਬ ਸਿੰਘ ਗਿੱਲ ਜਿਹੜੇ ਕਮਿਸ਼ਨਰ ਨੇ ਵਿਜੀਲੈਂਸ ਦੇ, ਤੇ ਇਸ ਟਾਈਮ ਪੰਜਾਬ ਵਿਜੀਲੈਂਸ ਕਮਿਸ਼ਨ ਦੇ ਜਸਟਿਸ, ਸਾਬਕਾ ਜਸਟਿਸ ਵੀ ਰਹੇ ਆ, ਉਹਨਾਂ ਨੇ ਇਹਨਾਂ ਮਾਮਲਿਆਂ ਦੀ ਜਾਂਚ ਕਰਨ ਦਾ ਫੈਸਲਾ ਕੀਤਾ। ਇਹ ਮਾਮਲਾ ਇਸ ਕਰਕੇ ਉਹਨਾਂ ਕੋਲ ਆਇਆ ਕਿ ਜਦੋਂ 11 ਨਵੰਬਰ ਨੂੰ ਇਜਲਾਸ ਹੋਇਆ ਸੀ ਵਿਧਾਨ ਸਭਾ ਦਾ, ਉਸ ਵੇਲੇ ਇਹ ਫੈਸਲਾ ਕੀਤਾ ਗਿਆ ਸੀ ਕਿ ਅਸੀਂ ਇਸ ਦੀ ਜਾਂਚ, ਜਿੰਨੇ ਬਿਜਲੀ ਸਮਝੌਤੇ ਆ ਉਹਨਾਂ ਦੀ ਜਾਂਚ ਅਸੀਂ ਵਿਜੀਲੈਂਸ ਨੂੰ ਦੇਵਾਂਗੇ। ਹੁਣ ਇਸ ਮਾਮਲੇ ਨੂੰ ਤੁਸੀਂ ਬੜੀ ਦਰੁਸਤ ਗੱਲ ਕੀਤੀ ਹੈ ਕਿ ਅਖੀਰਲੇ ਮਹੀਨੇ ਦੇ ਵਿੱਚ ਕਿਸ ਤਰ੍ਹਾਂ ਹੱਲ ਕੀਤਾ ਜਾਊਗਾ, ਕਿੰਨਾ ਸਮਾਂ ਲੱਗੂਗਾ, ਸਾਨੂੰ ਹਜੇ ਇਸ ਮੁਤਲਕ ਕੁਛ ਨਹੀਂ ਪਤਾ। ਲੇਕਿਨ ਹਾਂ, ਇੱਕ ਗੱਲ ਜ਼ਰੂਰ ਹੋਈ ਆ ਕਿ ਕੈਪਟਨ ਅਮਰਿੰਦਰ ਸਿੰਘ ਜਿਹੜੇ ਕਹਿ ਰਹੇ ਸੀ ਕਿ ਬਿਜਲੀ ਸਮਝੌਤਿਆਂ ਦਾ ਕੁਝ ਨਹੀਂ ਹੋ ਸਕਦਾ, ਉਹ ਤਾਂ ਹੁਣ ਫਾਈਨਲ ਨਹੀਂ, ਖੈਰ ਉਹਦਾ ਕੁਛ ਨਾ ਕੁਛ ਹੋਣ ਲੱਗ ਗਿਆ, ਤੇ ਰਾਜਪਾਲ ਦੇ ਕੋਲ ਵੀ ਜਿਹੜੇ ਸਮਝੌਤੇ ਰੱਦ ਕਰਕੇ ਭੇਜੇ ਆ ਵਿਧਾਨ ਸਭਾ ਵੱਲੋਂ, ਹਜੇ ਉਹਨਾਂ ਨੇ ਉਹਨਾਂ ਤੇ ਸਾਈਨ ਕਰਨੇ ਆ, ਉਹਨਾਂ ਦੇ ਹਸਤਾਕਸ਼ਰ ਹੋਣੇ ਆ। ਅੱਗੇ ਆ ਜਾਓ, ਜਿਹੜੀ ਤੁਸੀਂ ਗੱਲ ਕੀਤੀ ਹੈ ਕਿਸਾਨਾਂ ਦੀ, ਦੇਖੋ ਕਿਸਾਨਾਂ ਦੀ ਜਿਹੜੀ ਗੱਲ ਆ, 5 ਮੈਂਬਰੀ ਕਮੇਟੀ ਉਹਨਾਂ ਨੇ ਦਿੱਤੀ ਹੈ, ਕੱਲ ਉਹਨਾਂ ਦੀ ਚਿੱਠੀ ਆਈ ਆ ਕੇਂਦਰ ਦੀ, ਕਿਤੇ ਨਾ ਕਿਤੇ ਆਪਸ ਦੇ ਵਿੱਚ ਮਤਭੇਦ ਇਸ ਗੱਲ ਤੇ ਉਭਰੇ ਨੇ ਕਿ ਪਹਿਲਾਂ ਜਿਹੜੇ ਕੇਸ ਦਰਜ ਕੀਤੇ ਹੋਏ ਨੇ, ਚਾਹੇ ਉੱਤਰ ਪ੍ਰਦੇਸ਼ ਤੇ, ਉੱਤਰਾਖੰਡ ਦੇ ਵਿੱਚ, ਹਿਮਾਚਲ ਪ੍ਰਦੇਸ਼ ਦੇ ਵਿੱਚ, ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਵਿੱਚ, ਇਹਨਾਂ ਸਾਰਿਆਂ ਦੇ ਵਿੱਚ, ਇਹਨਾਂ ਚੋਂ ਜ਼ਿਆਦਾਤਰ ਜਿਹੜੇ ਸੂਬੇ ਨੇ ਉਹ ਬੀਜੇਪੀ ਵੱਲੋਂ ਉੱਥੇ ਉਹਨਾਂ ਦੀ ਸਰਕਾਰ ਆ, ਤੇ ਉਹ ਕਹਿੰਦੇ ਇਹਨਾਂ ਨੂੰ ਫਟਾਫਟ ਰੱਦ ਕਰੋ, ਤੁਸੀਂ ਇਹ ਨਾ ਕਹੋ ਕਿ ਪਹਿਲਾਂ ਆਓ ਸਾਡੇ ਨਾਲ ਗੱਲਬਾਤ ਕਰੋ ਤੇ ਫਿਰ ਅਸੀਂ ਪਰਚੇ ਰੱਦ ਕਰਾਂਗੇ। ਉਹਨਾਂ ਨੇ ਪਹਿਲਾਂ ਵੀ ਕਈ ਇਸ ਤਰ੍ਹਾਂ ਦੀ ਉਦਾਹਰਣਾਂ ਦਿੱਤੀਆਂ ਕਿ ਇਸ ਤੋਂ ਪਹਿਲਾਂ ਵੀ ਕਦੇ ਕਿਸਾਨਾਂ ਤੇ ਪਰਚੇ ਰੱਦ ਨਹੀਂ ਹੋਏ, ਪਹਿਲਾਂ ਉਹਨਾਂ ਨੂੰ ਰੱਦ ਕਰੋ, ਤੇ ਜਿਹੜੇ ਸਾਡੀ ਤੁਸੀਂ ਕਮੇਟੀ ਬਣਾਉਣ ਜਾ ਰਹੇ ਹੋ ਉਹ ਕਿਹੜੇ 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 ਮੈਂਬਰ ਹੋਣਗੇ, ਸਾਡੇ ਤਾਂ ਨੁਮਾਇੰਦੇ ਹੋਣਗੇ, ਜਿਹੜੇ ਤੁਸੀਂ ਬਾਕੀ ਨੁਮਾਇੰਦੇ ਪਾ ਰਹੇ ਹੋ ਉਹ ਸਾਰੇ ਦੇ ਸਾਰੇ ਸਾਡੇ ਖਿਲਾਫ ਖੜੇ ਨੇ, ਸੋ ਸਾਨੂੰ ਇਸ ਬਾਰੇ ਵੀ ਆਪਣਾ ਸਪਸ਼ਟੀਕਰਨ ਦਿਓ, ਬਾਕੀ ਜਿਹੜੀਆਂ ਮੰਗਾਂ ਉਹਨਾਂ ਤੇ ਵੀ ਆਪਣੀ ਸਪਸ਼ਟ ਰਾਏ ਦਿਓ, ਫੇਰ ਹੀ ਗੱਲ ਅੱਗੇ ਤੁਰੂਗੀ। ਅੱਜ ਫੇਰ ਇੱਕ ਅਹਿਮ ਬੈਠਕ ਉਹਦੇ ਵਿੱਚ ਹੋਣ ਜਾ ਰਹੀ ਹੈ ਰੰਧਾਵਾ ਜੀ, ਅੱਜ ਦੁਪਹਿਰੇ 2 ਵਜੇ, ਉਸ ਤੋਂ ਬਾਅਦ ਸੰਯੁਕਤ ਕਿਸਾਨ ਮੋਰਚਾ ਇਸ ਤੇ ਫੈਸਲਾ ਲਏਗਾ। ਦੇਖੋ ਬਾਂਹ ਫਸੀ ਹੋਈ ਆ, ਬਾਂਹ ਫਸੀ ਹੋਈ ਆ ਇਸ ਟਾਈਮ ਬੀਜੇਪੀ ਤੇ, ਨਾਲ ਜਾਂਦੇ ਜਾਂਦੇ ਤੁਸੀਂ ਗੱਲ ਕੀਤੀ ਆ ਬੀਜੇਪੀ ਦੀ ਉੱਤਰ ਪ੍ਰਦੇਸ਼ ਦੇ ਵਿੱਚ, ਕੱਲ ਮੈਂ ਦੇਖ ਰਿਹਾ ਸੀ ਗੋਰਖਪੁਰ ਦੇ ਵਿੱਚ ਨਰਿੰਦਰ ਮੋਦੀ ਹੋਣਾ ਦੀ, ਪ੍ਰਧਾਨ ਮੰਤਰੀ ਹੋਣਾ ਦੀ ਰੈਲੀ ਸੀ, ਤੇ ਮਥੁਰਾ ਦੇ ਵਿੱਚ ਅਖਿਲੇਸ਼ ਯਾਦਵ ਤੇ ਜਯੰਤ ਚੌਧਰੀ ਜਿਹੜੇ ਅਜੀਤ ਸਿੰਘ ਹੋਣਾ ਦੇ ਮੁੰਡੇ ਆ, ਇਹਨਾਂ ਦਾ ਆਪਸ ਦੇ ਵਿੱਚ ਗੱਠਜੋੜ ਹੁੰਦਾ। ਇੱਕ ਗੱਲ ਮੈਂ ਤੁਹਾਨੂੰ ਸਪਸ਼ਟ ਕਰਦਾ ਕਿ ਪਿਛਲੇ ਦਿਨਾਂ ਤੋਂ ਅਖਿਲੇਸ਼ ਯਾਦਵ ਹੋਣਾ ਤਾਂ ਜਯੰਤ ਚੌਧਰੀ ਹੋਣਾ ਦਾ ਹਜੇ ਆਪਸ ਦੇ ਵਿੱਚ ਸੀਟਾਂ ਦਾ ਉਹਨਾਂ ਦਾ ਬਟਵਾਰਾ ਨਹੀਂ ਹੋਇਆ ਹਜੇ, ਇਹ ਨਹੀਂ, ਲੇਕਿਨ ਜਿਹੜੀ ਜੋੜੀ ਆ ਉਹ ਬਹੁਤ ਉਤਸ਼ਾਹ ਲੋਕਾਂ ਦੇ ਵਿੱਚ ਪੈਦਾ ਕਰ ਰਹੀ ਹੈ। ਜਿਹੜੇ ਲੋਕ ਜਾ ਰਹੇ, ਜੇ ਭੀੜ ਨੂੰ ਆਪਾਂ ਦੇਖ ਲਈਏ, ਭੀੜ ਕਈ ਵਾਰੀ ਵੱਧ ਇਕੱਠੀ ਕੀਤੀ ਜਾ ਸਕਦੀ ਹੈ, ਲੇਕਿਨ ਉਹਨਾਂ ਦੇ ਵਿੱਚ ਜਿਹੜਾ ਉਤਸ਼ਾਹ ਹੁੰਦਾ, ਐਕਸਾਈਟਮੈਂਟ, ਉਸ ਤੋਂ ਬਹੁਤ ਕੁਛ ਅੰਦਾਜ਼ਾ ਲੱਗਦਾ ਲੋਕ ਡੀ ਤੱਕ ਭੱਜ ਕੇ ਗਏ। ਦੂਸਰੇ ਪਾਸੇ ਪ੍ਰਧਾਨ ਮੰਤਰੀ ਹੋਣਾ ਦੀ ਜਿਹੜੀ ਰੈਲੀ ਸੀ ਉਹਦੇ ਵਿੱਚ ਇਹ ਇਲਜ਼ਾਮ ਉੱਥੋਂ ਦੇ ਜਿਹੜੇ ਰਿਪੋਰਟਰ ਆ ਉਹ ਲੱਗਦੇ ਆ ਕਿ 3000 ਦੇ ਕਰੀਬ ਬੱਸਾਂ ਚ ਲਿਆ ਕੇ ਮਨਰੇਗਾ ਦੇ ਜਿਹੜੇ ਇੰਪਲੋਇਜ਼ ਆ, ਜਿਹਨਾਂ ਨੂੰ ਡੇਲੀ ਵੇਜ ਤੇ ਪੈਸੇ ਦਿੱਤੇ ਜਾਂਦੇ ਆ, ਉਹਨਾਂ ਨੂੰ ਲੈ ਕੇ ਆਉਂਦਾ। ਲੇਕਿਨ ਮੈਂ ਜਾਂਦੇ ਜਾਂਦੇ, ਕਿਉਂਕਿ ਆਪਣੇ ਕੋਲ ਸਮਾਂ ਘੱਟ ਆ, ਲਾਲ ਟੋਪੀ ਦਾ ਜ਼ਿਕਰ ਜ਼ਰੂਰ ਕਰਦਾ। ਲਾਲ ਟੋਪੀ ਇਸ ਟਾਈਮ ਸਮਾਜਵਾਦੀ ਪਾਰਟੀ ਦੀ ਲਾਲ ਟੋਪੀ ਹੈ, ਤੇ ਪ੍ਰਧਾਨ ਮੰਤਰੀ ਕਹਿੰਦੇ ਆ ਕਿ ਇਹ ਖਤਰਾ
ਇਹ ਲਾਲ ਬੱਤੀ ਦੀ ਲੜਾਈ ਹੈ। ਵੈਸੇ ਮੈਂ ਦੱਸਦਾ ਜੈ ਪ੍ਰਕਾਸ਼ ਨਰਾਇਣ ਉਹਨਾਂ ਨੇ ਇਹ ਲਾਲ ਟੋਪੀ ਲਈ ਸੀ ਜਦੋਂ ਉਹਨਾਂ ਨੇ ਸੋਸ਼ਲਿਸਟ ਮੂਵਮੈਂਟ ਚਲਾਈ ਸੀ। ਸੋ ਇਹਦਾ ਜਿਹੜਾ ਸੰਬੰਧ ਆ ਉਹ ਬਹੁਤ ਪੁਰਾਣਾ ਤੇ ਇਹ ਵੀ ਸਮਾਜਵਾਦੀ ਪਾਰਟੀ ਆ। ਸੋ ਲਾਲ ਟੋਪੀ ਤਾਂ ਇਹਨਾਂ ਦੀ ਆ ਤੇ ਕਾਲੀ ਟੋਪੀ ਆਰਐਸਐਸ ਦੀ ਆ। ਸੋ ਟੋਪੀਆਂ ਦਾ ਜਿਹੜਾ ਜ਼ਿਕਰ ਆ ਉਹ ਆਉਣ ਵਾਲੇ ਦਿਨਾਂ 'ਚ ਹੋਊਗਾ, ਲੇਕਿਨ ਕਿਤੇ ਨਾ ਕਿਤੇ ਖਤਰੇ ਦੀ ਘੰਟੀ ਬੀਜੇਪੀ ਲਈ ਵੀ ਜ਼ਰੂਰ ਆ। ਬੀਜੇਪੀ ਲਈ ਇੰਨਾ ਉੱਤਰ ਪ੍ਰਦੇਸ਼ ਦੇ ਵਿੱਚ ਸੌਖਾ ਨਹੀਂ ਆ। ਇਸੇ ਕਰਕੇ ਉਹ ਕਿਸਾਨਾਂ ਦੀ ਹਰ ਮੰਗ ਮੰਨਣ ਨੂੰ ਤਿਆਰ ਆ, ਹਰ ਹੀਲਾ ਵਸੀਲਾ ਕਰਨ ਲਈ ਤਿਆਰ ਆ ਕਿ ਕਿਸੇ ਤਰ੍ਹਾਂ ਕਿਸਾਨ ਇੱਥੋਂ ਚਲੇ ਜਾਣ ਤੇ ਲੋਕਾਂ ਤੱਕ ਇਹ ਸੁਨੇਹਾ ਪਹੁੰਚ ਜਾਏ ਕਿ ਅਸੀਂ ਇਸ ਅੰਦੋਲਨ ਨੂੰ ਖਤਮ ਕਰਨ ਦੇ ਵਿੱਚ ਕਾਮਯਾਬ ਹੋ ਗਏ ਆ। ਇੰਨਾ ਸੌਖਾ ਹਜੇ ਲੱਗਦਾ ਨਹੀਂ ਜੀ। ਮਨਪ੍ਰੀਤ ਜੀ, ਜੇਪੀ ਅੰਦੋਲਨ ਆਜ਼ਾਦ ਭਾਰਤ ਦੇ ਵਿੱਚ ਇੱਕ ਮਿਸਾਲ ਵਾਂਗ ਹੈ ਅਜੇ ਵੀ, ਔਰ ਤੁਸੀਂ ਠੀਕ ਆਖਿਆ ਕਿ ਹਮੇਸ਼ਾ ਹੀ ਇਹ ਅੰਦੋਲਨ ਸੱਤਾਧਾਰੀਆਂ ਦੇ ਗਲੇ ਦੀ ਹੱਡੀ ਬਣਦੇ ਆ, ਤੇ ਸਭ ਤੋਂ ਵੱਧ ਗਵਾਉਣ ਲਈ ਸੱਤਾਧਾਰੀਆਂ ਕੋਲ ਹੀ ਹੁੰਦਾ ਹੈ। ਮਲੰਗਾਂ ਨੇ ਕੀ ਗਵਾਉਣਾ? ਹਾਂਜੀ, ਉਹ ਕਹਿੰਦੇ ਹੁੰਦੇ ਨਾ, ਕਿੱਲੇ ਬੱਧੇ ਚੋਰਾਂ ਖੜੇ ਇੱਕੋ ਜੇ। ਬਹੁਤ ਮਿਹਰਬਾਨੀ, ਬਹੁਤ ਧੰਨਵਾਦ। ਬਹੁਤ ਬਹੁਤ ਧੰਨਵਾਦ ਤੁਹਾਡਾ ਰੰਧਾਵਾ ਜੀ।